जस टीवी देख रहे तुसीं मैं के पी सिंह टू द पॉइंट वी तुहाडा सब दा स्वागत करदा। किसान संघर्ष दे 7 महीने हो चुके हैं। इन्हां 7 महीनों के विचाले राष्ट्रपति ना एक रोस पत्र चार रहा किसानों का। इस रोस पत्र एमरजेंसी याद किया जा रहा, 46 साल हो चुके एमरजेंसी नूं। ते इह कहा जा रहा कि लोकतंत्र जमहूरीयत जिसनों बचाने की जरूरत हैगी, किसान लहर में हुण जमहूरीयत बचाने वाल देखे जा रहे। ये किसान जथेबंदियां ने चिट्ठी विच लिखिया। इस तों अलावा उन्होंने होर भी सारा कुछ लिखा कि मीटिंगां हुई, बैठकां हुई, मीडिया के बारे भी उन्होंने जिक्र किया इस चिट्ठी के। पूरे पूरी वड्डी सारी चिट्ठी हैगी है। 7 महीनों तो भारत सरकार ने जिस तरीके किसानी संघर्ष के खिलाफ कोशिशां कीतियां, लोकतंत्र की हर मर्यादा तोड़न की कोशिश की है, धज्जियां उड़ाइया, यह भी किसान जथेबंदियों ने कहा। उस तो अलावा खेतीबाड़ी मंत्री ये कह रहा है तुम कोई प्रस्ताव तो भेजो, असं सारी गलबात करने तैयार हैगे हैं। सारे सवाल चुके जा रहे हैं तो पर वड्डा सवाल किसान जथेबंदियों ने जिहड़ा एमरजेंसी के मौके शुरू किया उस सवाल पर बहस करांगे। तो सवाल एक ही पूछा कि यह अनऐलानी एमरजेंसी है। जिहड़ी राष्ट्रपति ने चिट्ठी लिखी है उनका जिहड़ा विषय हैगा खेतीबाड़ी बचाओ लोकतंत्र बचाओ है। तो खेती कानूनों की गल की गई, MSP की कानूनी गरंटी की गल की गई। वड्डा सवाल एक ही पूछा, वड्डा सवाल असं यह पूछांगे किसान अंदोलन जमहूरीयत बचाओ नाल जोड़ना किन्ना जायज है। इस सवाल पर बहस होगी। पैनल साडा मौजूद है, उन्हें तुहाडा तारुफ करा रहे हैं फटाफट। तो उस बाद डिबेट शुरू करते हैं। हरनेक सिंह महमा भारतीय किसान यूनियन डकौंदा के नुमाइंदे ने। हरनेक सिंह महमा तुहाडा बहुत स्वागत है। सरवन सिंह चन्नी भारतीय जनता पार्टी स्पोक्सपर्सन है, फॉर्मर IAS है, बड़े वड्डे अहुदियां ते रहे हैं। इन्हां नूं पता सरकारां किवें काम करदियां ते सरकार तक ये आवाज़ किवें पहुँचा सकती है। पंजाब BJP के स्पोक्सपर्सन है चन्नी साहब, तुहाडा बहुत स्वागत है। राणा बलजीत सिंह चहल कांग्रेस स्पोक्सपर्सन है, खुद अंदोलन में जाके भी आया है। तो राणा बलजीत सिंह चहल ने बहुता समा अपने सोशल मीडिया से आपके नाम के नाल किसान भी लिखा रखा। तो राणा बलजीत सिंह चहल तुहाडा बहुत स्वागत है। अहबाब सिंह गरेवाल आम आदमी पार्टी स्पोक्सपर्सन है, वार वार किसानों की गल करते हैं, पर जदों सवाल एमरजेंसी का तो सवाल खेती कानूनों का आता, तो जो किसान संघर्ष का सवाल आता उदो आम आदमी पार्टी BJP के विरोधी धिर होने के बावजूद की कर पा रही है, इस सवाल इन्होंने तो होना दस पी है। गरेवाल जी तुहाडा बहुत स्वागत है। सब तो पहला सवाल हरनेक सिंह तुहानू करना चाहुंदा। हरनेक सिंह जी 7 महीने तुहाडे संघर्ष हो चुके हैं, तुसीं सारे नूं अनऐलानी एमरजेंसी नाल क्यों जोड़दे पे हो? हरनेक सिंह जी जी एक तो एक कुदरती गल है कि अज जदों सानूं 7 महीने पूरे होए ने तां असीं एमरजेंसी की 48वीं जिहड़ी इह सालगिरह है वह भी मना रहे हैं। असल दे विच सानू ऐ लगता है कि BJP जिहड़ी एमरजेंसी की सालगिरह मना रही है, जिवें असीं रावण नू साड़ के उहदा दशहरा मनाउणे आ, होली नू साड़ के उह होली दा दिन मनाउणे आ, इसे तरीके नाल ही BJP ए उह दुबारा फिर एमरजेंसी ला के एमरजेंसी की वरेगंढ मना रही है। पर नाल दी नाल मन भी नहीं रही कि असी एमरजेंसी की जिहड़ी वरेगंढ है एमरजेंसी ला के मन ले रहे हां। उल्टा यह हो रहा है कि इस गल नूं मन्नण तो इनकारी ने कि अज जिहड़े हालात ने वह बिलकुल एमरजेंसी वाले ही ने। सो असी इहनूं जोड़ इस करके रहे हां कि अज दे हालातां नूं एमरजेंसी दे नालों 75 दी एमरजेंसी दे नालों वक्खरे करके वेख्या जा सकता ही नहीं है। अज भी जर्नलिस्ट ने जिहड़े सिर्फ इस करके कि BJP दीयां नीतियां बारे उन्होंने लिखिया जां बोलिया वह जेलां दे विच डके होए ने, हजारां जिहड़े किसान ने वह बॉर्डरां ते बैठे होए ने, उन्हां दी गल नहीं मन्नी जा रही। सो किवें असीं मन्नांगे कि एमरजेंसी नहीं है? ठीक ठीक है, मैं वापस आऊँगा तुहाडे कोल। चन्नी साहब तुसीं हमेशा कहिंदे सीगे कि BJP दे विरोध करदी है, किसान जथेबंदियां विरोध दे विच खड़े हुंदियां, जिहड़े त्यौहार है वह त्यौहारां दी तुसीं वार वार गल करदे सीगे, इह एमरजेंसी भी मना रहे आ सर, एमरजेंसी की बरसी नूं भी सैलीबरेट करदे पे आ, उस नूं सैलीबरेट इस तरीके नाल करदे पे आ जिवें कांग्रेस ने लोकतंत्रिक जमहूरीयत हक्कां दा घाण कीता सीगा, उह कह रहे हुण तुसीं भी उवें करदे पे हो। चन्नी साहब सब तो पहला तो मैं सारे साहबानों प्यार भरी सत श्रीकाल कहना है, और ये नाल मैं ये कहना चाहना है कि वह 25 जून 1975 का जिहड़ा दिन सीगा वह बहुत ही मंदभागा सी साडी डेमोक्रेसी वास्ते, साडे फंडामेंटल राइट्स वास्ते, और अजिहा दिन कदे भी हिंदुस्तान के इतिहास के सानू वेखण नूं ना मिले। मेरी ये अरदास है परमात्मा अगे, वह बहुत मंदभागा दिन सीगा। जिथों तक जे आप कंपैरिजन कर रहे हैं, ये देखो ये कंपैरिजन बिल्कुल नहीं हो सकता, क्योंकि वह तो चाणचक लगी सी एमरजेंसी, और लोगों को डक दिता गया सी, लोगों के जिहड़े फंडामेंटल राइट सी
ਉਹ ਵੀ ਕੰਪਰੋਮਾਈਜ਼ ਹੋ ਗਏ ਸੀਗੇ ਪਰ ਇਹ ਜੇ ਆਪਾਂ ਕਿਸਾਨੀ ਦੇ ਮੁੱਦੇ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ 11 ਵਾਰ ਜਿਹੜੀ ਵਾਰਤਾਲਾਪ ਹੋ ਚੁੱਕੀ ਹੈ ਬੜੀ ਲੰਬੀ ਲੰਬੀ ਔਰ ਅੱਜ ਫਿਰ ਵੀ ਸਾਡੇ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਕਿਹਾ ਹੈਗਾ ਕਿ ਕਿਸਾਨ ਭਰਾ ਸਾਡੇ ਆਪਣੇ ਭਰਾ ਨੇ ਸਾਡਾ ਸਾਰਾ ਜਿਹੜੀ ਇਕੋਨਮੀ ਹੈ ਉਹਨਾਂ 'ਤੇ ਬੇਸਡ ਹੈਗੀ ਹੈ ਸਾਰਾ ਸਿਸਟਮ ਇੰਡੀਆ ਵੈਸੇ ਵੀ ਇੱਕ ਐਗਰੀ ਇਕੋਨਮੀ ਹੈਗੀ ਹੈ ਔਰ ਸਾਰੇ ਲੋਕ ਬਹੁਤ ਨਿਰਭਰ ਕਰਦੇ ਨੇ ਮੈਂ ਇਸ ਜਿਹੜੀ ਗੱਲ 7 ਮਹੀਨੇ ਹੋ ਗਏ ਉਹਨੂੰ ਵੀ ਮੈਂ ਬੜਾ ਮੰਦਭਾਗਾ ਸਮਝਦਾ ਚਾਹੇ ਜਿਵੇਂ ਮਰਜ਼ੀ ਹੋਇਆ ਪਰ ਅਸੀਂ ਵਾਰ ਵਾਰ ਬੇਨਤੀ ਇਹ ਕਰ ਰਹੇ ਹੈਗੇ ਹਾਂ ਕਿ ਜਿਹੜੇ ਕਾਨੂੰਨ ਪਾਸ ਹੋ ਗਏ ਨੇ ਉਹਨਾਂ ਕਾਨੂੰਨਾਂ ਦੇ ਬਦਲ ਦੇ ਵਾਸਤੇ ਕੋਈ ਇਵਜ ਜਿਹੜਾ ਵੀ ਇਹਨਾਂ ਨੂੰ ਚੰਗਾ ਲੱਗਦਾ ਹੈ ਉਹ ਇਹ ਇਵਜ ਬਣਾ ਲੈਣ ਔਰ ਸ਼ਾਇਦ ਹਿੰਦੁਸਤਾਨ ਦੀ ਇੰਡੀਪੈਂਡੈਂਟ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੈ ਕਿ ਜਦੋਂ ਸਰਕਾਰ ਨੇ ਕਿਹਾ ਕਿ ਤੁਸੀਂ ਕਲਮ ਫੜ ਲਓ ਜੋ ਜੋ ਰੀਰਾਈਟ ਕਰਨਾ ਹੈ ਉਹ ਰੀਰਾਈਟ ਕਰ ਦਿਓ ਕਚਹਿਰੀ ਦੇ ਵਿੱਚ ਗੱਲ ਕਰਨ ਵਾਸਤੇ ਤੁਸੀਂ ਵਾਰ ਵਾਰ ਇਹ ਗੱਲ ਕਹਿ ਰਹੇ ਹਾਂ ਤੁਸੀਂ ਕੋਈ ਪ੍ਰਸਤਾਵ ਭੇਜੋ ਮਤਾ ਭੇਜੋ ਤਜਵੀਜ਼ ਭੇਜੋ ਸਰ ਹਜੇ ਤਜਵੀਜ਼ ਦਾ ਇੰਤਜ਼ਾਰ ਹੈ ਚੰਨੀ ਸਾਹਿਬ 11 ਮੀਟਿੰਗਾਂ ਤੁਸੀਂ ਜ਼ਿਕਰ ਕਰਦੇ ਪਏ ਸਰ 12ਵੀਂ ਮੀਟਿੰਗ ਗੈਰ ਰਸਮੀ ਹੋ ਚੁੱਕੀ ਹੈ ਉਸਦੇ ਬਾਵਜੂਦ ਸਰ ਉੱਥੇ 500 ਕਿਸਾਨ ਹੈ ਉਹ ਉੱਥੇ ਸ਼ਹੀਦ ਹੋ ਚੁੱਕੇ ਹੈ ਸਰ ਸਰਕਾਰ ਇਹ ਗੱਲ ਮੰਨਦੀ ਨਹੀਂ ਪਈ ਮੰਨਣ ਨੂੰ ਤਿਆਰ ਨਹੀਂ ਹੈਗੀ ਸਰ ਹਜੇ ਵੀ ਤੁਹਾਡੇ ਕਈ ਨੁਮਾਇੰਦੇ ਕਹਿੰਦੇ ਗੁਪਤ ਏਜੰਡਾ ਕਿਸਾਨਾਂ ਦਾ ਚੰਨੀ ਸਾਹਿਬ ਤੁਸੀਂ ਇਹ ਮੰਨਦੇ ਹੋ ਗੁਪਤ ਏਜੰਡਾ ਕਿਸਾਨਾਂ ਦਾ ਮੈਂ ਕਹਿੰਦਾ ਆਪਾਂ ਗੁਪਤ ਏਜੰਡੇ ਨੂੰ ਵੀ ਛੱਡ ਦਈਏ ਉਹ ਆਪਦੀ ਥਾਂ ਤੇ ਚੱਲੀ ਜਾਵੇ ਪਰ ਜਿਹੜੇ ਸਾਡੇ ਕਿਸਾਨ ਭਰਾ ਉੱਥੇ ਬਾਰਡਰਾਂ ਤੇ ਬੈਠੇ ਨੇ ਸਾਡੇ ਭਰਾ ਜਿਹੜੇ ਉੱਥੇ ਉਹ ਉਹਨਾਂ ਦੀ ਸਵਰਗਵਾਸ ਹੋ ਗਏ ਨੇ ਅਸੀਂ ਉਹਨਾਂ ਵਾਸਤੇ ਬਹੁਤ ਮਹਿਸੂਸ ਕਰਦੇ ਹਾਂ ਬਹੁਤ ਮੰਦਭਾਗਾ ਹੋਇਆ ਹੈਗਾ ਉਹ ਪਰ ਇਹਦੇ ਨਾਲ ਨਾਲ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਹੈ ਕਿ ਇੱਕ ਮੌਕਾ ਮਿਲਿਆ ਹੈ ਕਿਸਾਨੀ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਇਕੱਲੇ 3 ਕਾਨੂੰਨ ਨਹੀਂ ਹੈਗੇ ਜੇ 3 ਕਾਨੂੰਨ ਹੁੰਦੇ ਇਕੱਲੇ ਤਾਂ ਫਿਰ ਹੁਣ ਤੱਕ ਜਿੰਨੇ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ ਪਿਛਲੇ ਸਾਲਾਂ ਦੇ ਵਿੱਚ ਉਹ ਸ਼ਾਇਦ ਨਹੀਂ ਹੋਣੀਆਂ ਸੀਗੀਆਂ ਔਰ ਕਾਨੂੰਨ ਲਾਗੂ ਵੀ ਨਹੀਂ ਹੋਏ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੰਨੀਆਂ ਵੀ ਸਮੱਸਿਆਵਾਂ ਹੈਗੀਆਂ ਨੇ ਹੁਣ ਇੱਕ ਬਹੁਤ ਅਪਰਚੁਨਿਟੀ ਹੈ ਕਿ ਆਪਾਂ ਕਮੇਟੀ ਬਣਾ ਜਿਹੜੀ ਬਣਾਉਣੀ ਹੈਗੀ ਹੈ ਉਹਦੇ ਵਿੱਚ ਬੈਠ ਕੇ ਜਿੰਨੇ ਪ੍ਰਸਤਾਵ ਰੱਖਣਾ ਚਾਹੁੰਦੇ ਹੈ ਉਹ ਪ੍ਰਸਤਾਵ ਸਰਕਾਰ ਇਸ ਸੁਰ ਦੇ ਵਿੱਚ ਹੈਗੀ ਹੈ ਕਿ ਅਸੀਂ ਇਹ ਸਾਰੀ ਇਕਾਨਮੀ ਦਾ ਅਸੀਂ ਫਾਇਦਾ ਕਰਨਾ ਹੈ ਠੀਕ ਮੈਂ ਵਾਪਸ ਆਉਂਗਾ ਚੰਨੀ ਸਾਹਿਬ ਤੁਹਾਡੇ ਕੋਲ ਰਾਣਾ ਬਲਜੀਤ ਸਿੰਘ ਚਹਿਲ ਕਾਂਗਰਸ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਅੱਜ ਤੀਕਰ ਕਾਂਗਰਸ ਦੇ ਖਿਲਾਫ ਉਸ ਵੇਲੇ ਦੀ ਸਰਕਾਰ ਦੇ ਖਿਲਾਫ ਅੱਜ ਤੱਕ ਵੀ ਤੁਹਾਡੇ ਵਿਰੋਧੀ ਹੈ ਇੱਥੋਂ ਦੇ ਲੋਕ ਆ ਜਿਹਨਾਂ ਨੇ ਮੋਰਚੇ ਲਾਏ ਸੀ ਐਮਰਜੈਂਸੀ ਵਿਰੁੱਧ ਅੱਜ ਤੱਕ ਤੁਹਾਡੀ ਸਰਕਾਰ ਨੂੰ ਨਿੰਦਦੇ ਆ ਕਿ ਤੁਸੀਂ ਇਹ ਮੰਨਦੇ ਹੋ ਕਿ ਅਣ ਐਲਾਨੀ ਐਮਰਜੈਂਸੀ ਹੈ ਜੋ ਕਿਸਾਨ ਕਹਿ ਰਹੇ ਆ ਬਿਲਕੁਲ ਜੀ ਪਹਿਲਾਂ ਮੈਂ ਤੁਹਾਨੂੰ ਇਸ ਗੱਲ ਦਾ ਕਲੀਅਰ ਕਰਦਾ ਕਿ ਇਹ ਜਿਹੜਾ ਸਾਡਾ ਕਿਸਾਨੀ ਦਾ ਮੁੱਦਾ ਸਾਡੇ ਖੁਦ ਦੇ ਆਪਦੇ ਢਿੱਡਾਂ ਨਾਲ ਜੁੜਿਆ ਮਸਲਾ ਕਿਉਂਕਿ ਅਸੀਂ ਪਾਰਟੀਆਂ ਦੇ ਨੁਮਾਇੰਦੇ ਹੋਣ ਤੋਂ ਪਹਿਲਾਂ ਇੱਕ ਕਿਸਾਨ ਆ ਤੇ ਜਿੱਥੋਂ ਤੱਕ ਤੁਸੀਂ ਕਾਂਗਰਸ ਦੀ ਐਮਰਜੈਂਸੀ ਦੀ ਗੱਲ ਕਰਦੇ ਹੋ ਮੈਂ ਸਮਝਦਾ ਬੜੀ ਮਨਭਾਗੀ ਗੱਲ ਸੀ ਉਸ ਵੇਲੇ ਐਮਰਜੈਂਸੀ ਲੱਗਣਾ ਪਰ ਇਸ ਵੇਲੇ ਜੋ ਕਿਸਾਨ ਪੰਜਾਬ ਦਾ ਅੰਨਦਾਤਾ ਸਾਰੇ ਦੇਸ਼ ਨੂੰ ਅੰਨ ਦਿੰਦਾ ਤੇ ਉਹਦੇ ਵਿਰੁੱਧ ਏਦਾਂ ਦੀਆਂ ਗੱਲਾਂ ਕਰ ਰਹੀਆਂ ਬਹੁਤ ਗਲਤ ਗੱਲ ਆ 500 ਤੋਂ ਵੱਧ ਕਿਸਾਨਾਂ ਦੀ ਸ਼ਹਾਦਤ ਹੋ ਗਈ ਇਸ ਧਰਨੇ ਦੇ ਵਿੱਚ ਮੈਂ ਪਹਿਲੇ ਦਿਨ ਤੋਂ ਪਰਿਵਾਰ ਸਮੇਤ ਕੇਪੀ ਸਾਹਿਬ ਸ਼ਮੂਲੀਅਤ ਕਰਕੇ ਆਇਆ ਮੇਰੇ ਬੱਚੇ ਨੂੰ ਨਾਲ ਲੈ ਕੇ ਆਇਆ ਕਿਉਂਕਿ ਉਹਨੂੰ ਮੈਂ ਦਿਖਾਉਣਾ ਚਾਹੁੰਦਾ ਸੀ ਕਿ ਅਸੀਂ ਜਿੱਥੋਂ ਰੋਟੀ ਖਾਂਦੇ ਹਾਂ ਰੋਟੀ ਦੇਣ ਵਾਲਿਆਂ ਨੂੰ ਕੀ ਸਮੱਸਿਆ ਆ ਰਹੀਆਂ ਤੇ ਕੀ ਪੋਲੀਟੀਕਲ ਸਿਸਟਮ ਦੇ ਵਿੱਚ ਨਿਘਾਰ ਆ ਚੁੱਕਿਆ ਸੋ ਜਿਵੇਂ ਚੰਨੀ ਸਾਹਿਬ ਗੱਲ ਕਰਦੇ ਆ ਇਹਨਾਂ ਨੇ ਬੜੀ ਮੈਂ ਕਹਿਣਾ ਚੰਗੀ ਗੱਲ ਆ ਕਿ ਇਹਨਾਂ ਨੇ ਗੱਲ ਕੀਤੀ 500 ਕਿਸਾਨਾਂ ਦੀ ਸ਼ਹਾਦਤ ਨੂੰ ਇਹਨਾਂ ਨੇ ਪ੍ਰਣਾਮ ਕੀਤਾ ਪਰ ਸੈਂਟਰ ਦੀ ਬੀਜੇਪੀ ਸਰਕਾਰ ਨੇ ਅਜੇ ਤੱਕ ਉਹਨਾਂ ਦੀ ਸ਼ਹਾਦਤ ਨੂੰ ਕੋਈ ਪ੍ਰਣਾਮ ਨਹੀਂ ਕੀਤਾ ਉੱਥੇ ਰਹਿ ਕੇ ਅਸੀਂ ਦੇਖ ਕੇ ਆਏ ਜਿਸ ਵੇਲੇ 26 ਜਨਵਰੀ ਵਾਲਾ ਦਿਨ ਸੀ ਉਦੋਂ ਬਾਅਦ ਵਿੱਚ ਕਿਸ ਤਰ੍ਹਾਂ ਉੱਥੇ ਲਾਈਟ ਕੱਟੀ ਜਾਂਦੀ ਆ ਕਿਸ ਤਰ੍ਹਾਂ ਪਾਣੀ ਬੰਦ ਕੀਤਾ ਜਾਂਦਾ ਤੇ ਇਹ ਕੋਈ ਅਸੀਂ ਫੈਡਰਲਿਜ਼ਮ ਤੇ ਡੈਮੋਕ੍ਰੇਸੀ ਦੀਆਂ ਗੱਲਾਂ ਕਰ ਰਹੇ ਹਾਂ ਟੀਵੀ ਤੇ ਬੜੀਆਂ ਆਸਾਨ ਆ ਪਰ ਉਹਨਾਂ ਨੂੰ ਇੰਪਲੀਮੈਂਟ ਕਰਨਾ ਉਹ ਵੱਖਰੀ ਗੱਲ ਆ ਸੋ ਇਸ ਵੇਲੇ ਇਹਨਾਂ ਨੂੰ ਇਹ ਸਾਰੀਆਂ ਗੱਲਾਂ ਤੋਂ ਉੱਠ ਕੇ ਸਾਡਾ ਕਿਸਾਨ ਆ ਉਹੀ ਕਿਸਾਨ ਆ ਜਿਹਦੇ ਤੋਂ ਵੋਟਾਂ ਲੈਣ ਵਾਸਤੇ ਅਸੀਂ ਆਖਿਆ ਸੀ ਕਿ ਜੀ ਅਸੀਂ ਤੁਹਾਨੂੰ ਕਰਜ਼ਾ ਮੁਕਤ ਕਰਾਂਗੇ ਸਵਾਮੀਨਾਥਨ ਰਿਪੋਰਟ ਲੈ ਕੇ ਆਵਾਂਗੇ ਅੱਜ ਉਹਨਾਂ ਕਿਸਾਨਾਂ ਦੇ ਵਿਰੁੱਧ ਇਦਾਂ ਦੀ ਤਸ਼ੱਦਦ ਹੋਣੀ ਜਾਂ ਇਦਾਂ ਦੀ ਐਮਰਜੈਂਸੀ ਦੀਆਂ ਗੱਲਾਂ ਲਾਉਣੀਆਂ ਬੜੀਆਂ ਮੰਦਭਾਗੀ ਗੱਲ ਹੈ ਮੈਂ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਆਮ ਆਦਮੀ ਪਾਰਟੀ ਦਾ ਟੇਕ ਵੀ ਲਵਾਂਗੇ ਕਿ ਇਹ ਅਣ ਐਲਾਨੀ ਐਮਰਜੈਂਸੀ ਹੈ ਕਿਸਾਨਾਂ ਨੇ ਜੋ ਕਿਹਾ ਕਿ ਉਹ ਸਾਰਾ ਕੁਝ ਸੱਚ ਹੈ ਪ੍ਰਸਤਾਵ ਹੈ ਮਤਾ ਹੈ ਤਜਵੀਜ਼ ਹੈ ਸਰਕਾਰ ਕਿਹੜੀ ਚੁਣਦੀ ਹੈ ਕਿਸਾਨ ਜਥੇਬੰਦੀਆਂ ਜ਼ਿਆਦਾ ਅੜੀਆਂ ਹੋਈਆਂ ਜਾਂ ਸਰਕਾਰ ਅੜੀ ਹੋਈ ਹੈ ਸਵਾਲ ਤਾਂ ਇਹੀ ਹੈ ਵਾਪਸ ਆ ਰਿਹਾ ਕਿਸਾਨ ਅੰਦੋਲਨ ਨੂੰ ਜਮਹੂਰੀਅਤ ਬਚਾਉਣ ਨਾਲ ਜੋੜਨਾ ਕਿੰਨਾ ਜਾਇਜ਼ ਹੈ ਅਹਿਬਾਬ ਗਰੇਵਾਲ ਜੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ
जी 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 अहबाब जी, जिस तरीके ने किसानों ने सवाल चुके है केंद्र सरकार से भी एमरजेंसी वाला दौर सानू लगता पिया, कि आम आदमी पार्टी नू यही लगता पिया? सर टोटली अनलानी एमरजेंसी ता है कि जेडे फंडामेंटल राइट्स ने राइट टू फूड ते राइट टू लाइवलीहुड ओना ते हमला हो रहा है पहली गल। दूजी गल जेडे लोग ने जेड़ा कोई पत्रकार आवाज चकदा उते ड्रकोनियन लॉज ला के यूएफआर दी लॉज ला के उन्होंने अंदर दिता जांदा है। पहली बारी देश के इतिहास एडा वड्डा पीसफुल प्रोटेस्ट, दुनिया का सब तो वड्डा पीसफुल प्रोटेस्ट हो रहा है, तो साढ़े प्रधानमंत्री जेडे क्लेम करते हैं कि असी बहुत ज्यादा मैं आम सधारण घर तो आना है, वह सधारण किसानों का दर्द नहीं समझ पा रहे। तो जेडे कारपोरेट हाउसिज ने पहला उदों इन्हों के पोलिटिकल मुफाद से एमरजेंसी लाने वेले, ऐतकी जेडे इकोनॉमिक मुफाद ने, एमरजेंसी तो बिल्कुल आम आदमी पार्टी मानती है, तो असं मानते कि उदू बदतर हालात हो गए क्योंकि उस एमरजेंसी तो देश उभर गया। जे किसान की पुट टुट गई तो देश उभर नहीं पाऊगा। के पी जी ये बहुत अहबाब जी, अहबाब जी, अहबाब जी, तुम इतने कह इतने बैठ के कह रहे हो, तुम बहुत वधिया तरीके डिफाइन किया, इकोनॉमिक पॉलिसी ना जोड़िया, कारपोरेट्स ना जोड़िया, तुम सारी गल की है, पर तुहाडे लीडर का सारे इस पर कोई बयान नहीं गा, किसी लीडर का मैं मेरे को नहीं पहुंचा। अहबाब जी, केपी जी, मैं पार्टी का ऑफिशियल स्पोक्सपर्सन नहीं, बिल्कुल ठीक है सर, बिल्कुल ठीक है सर, मैं सर इस करके गल कर रहा सीगा, दिल्ली में अंदोलन है, दिल्ली में कौमी कन्वीनर अरविंद केजरीवाल बैठे है, चीफ मिनिस्टर है सर, उन्होंने कोई सर एक कमेंट है इस पर? सर जे जे प्रधानमंत्री नू किसे दो एमपीआं ने घेरिया है किसानी दे मुद्दे ते, ओ भगवंत मान ते संजय सिंह, जे प्रधानमंत्री नू ते सरकार नू कन्फ्रंट कीता गया लोक सभा दे विच, डेमोक्रेसी दे मंदर दे विच, दो बंदियां ने निडरता ना कीता, ओ आम आदमी पार्टी दे मैंबर सी, ते साडी पार्टी, मैं अज पूरी रिस्पोंसिबिलिटी ना कहना के ठोक वजा के किसानां दे नाल खड़ी, मैं तुहाडी गल समझ गया बाप जी, मैं इस तो इनकारी नहीं हैगा, तुहाडे एमपीस ने उत्थे प्रोटेस्ट कीता प्रधानमंत्री के खिलाफ, उत्थे बोले है, मेरा इस मामले ना मैं उससे तो इनकारी नहीं हैगा सर, मेरा सवाल है सर, अरविंद केजरीवाल जी गल गल ते ट्वीट करते हैं सर, केजरीवाल साहब एमरजेंसी ते इसलिए नहीं बोलना चाहते कि 49 दिन की सरकार चलाई सी कांग्रेस नाल, इसलिए नहीं बोलते? नहीं नहीं नहीं, देखो ऐसा कुछ नहीं, 49 दिन की सरकार की कोई गल नहीं, जिथे कोई गलत है वह गलत है। जिहड़ी गल केजरीवाल साहब, मैं सीधी गल कहूंगा, या तो प्रोबेबली मैं हुण एवें मैं छोटा मूंह बड़ी बात करा, या तो अवेयर नहीं हुए होने, या उन्होंने हल्थी कितने कोई होर रुझेव आऊगा, पर यह मैं थोड़ा अश्योर करना कि अज दिन चढ़न तो पहला पहला इन्हों के मूँह चो गल जरूर निकलूगी, तो जरूर इशारा होगा। चलो ठीक है, हरनेक सिंह जी, हरनेक सिंह जी, इन्हू तुसी किसान लहर कह के नाल तुसी कह रहे हो लोकतंत्र लोकतंत्र लहर नू बचाउण दे लई किसान लहर चल रही है, तुसी इह दी चिट्ठी विच मैनशन करदे पे हो, हरनेक सिंह जी, इहनू असी जदों बीजेपी गल कहती है, बीजेपी कहती है कुछ किसान जथेबंदियों का रौला सारा, कुछ किसान जथेबंदियों नाल लोक रले हुए है, सारा देश नहीं हैगा, तुसी सर इहनू जमहूरीयत बचाउण नाल जोड़ता, हरनेक सिंह जी इहनू जस्टिफाई कर लिया सी? जी एक मैं केपी तुहाडी गल दा जवाब देना आ, उहदे तों पहिलों साढ़े इत्थे कांग्रेस दे साथी बैठे हुए ने, ये कहिंदे सी कि मैं आपदे बच्चे नूं लै के दिल्ली गया जो कि दिखाउण वास्ते कि किसान दी आमदाते दी हालत की है। मैं कहना तुहानूं मतलब 500 किलोमीटर दा सफर करन दी लोड़ नहीं सी हैगी, ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ ਵਿੱਚ ਜਾਓ ਆ ਤੇ ਉਹਨੂੰ ਦਿਖਾ ਸਕਦੇ ਹੋ ਅੰਨਦਾਤੇ ਦਾ ਕੀ ਹਾਲ ਹੈ, ਉਹਨੂੰ ਦੱਸ ਸਕਦੇ ਹੋ ਕਿ ਇਸ ਪੰਜਾਬ ਦੇ ਵਿੱਚ ਹਰ ਰੋਜ਼ 3 ਕਿਸਾਨ ਆਤਮ ਹੱਤਿਆ ਕਰਦੇ ਸੀ, ਜਿਹੜੇ ਇਸ ਸੰਘਰਸ਼ ਤੋਂ ਬਾਅਦ 3 ਦਿਨਾਂ 'ਚ 1 ਕਿਸਾਨ ਅੱਜ ਵੀ ਆਤਮ ਹੱਤਿਆ ਕਰ ਰਿਹਾ ਹੈ। ਸੋ 2 ਦਿਨ ਉਡੀਕ ਕੇ ਕਿਸੇ ਵੀ ਕਿਸਾਨ ਦੇ ਘਰੇ ਰਹਿ ਜਾਂਦੇ ਤੇ ਅੰਨਦਾਤੇ ਦੀ ਹਾਲਤ ਦਾ ਪਤਾ ਤੁਹਾਡੇ ਬੱਚੇ ਨੂੰ ਲੱਗ ਜਾਣਾ ਸੀ। ਅਗਲੀ ਗੱਲ ਹੈ ਜੀ, ਜਿਹੜੀ ਤੁਸੀਂ ਕਹਿ ਰਹੇ ਹੋ ਜਮਹੂਰੀਅਤ ਨੂੰ ਬਚਾਉਣ ਦੀ, ਲੋਕਤੰਤਰ ਨੂੰ ਬਚਾਉਣ ਦੀ, ਬਿਲਕੁਲ ਅੱਜ ਜਿਹੜਾ ਇਹ ਕਿਸਾਨ ਸੰਘਰਸ਼ 3 ਕਾਨੂੰਨਾਂ ਨੂੰ ਰੱਦ ਕਰਾਉਣ ਤੋਂ ਸ਼ੁਰੂ ਹੋਇਆ, ਅੱਜ ਇਹ ਲੋਕਤੰਤਰ ਨੂੰ ਬਚਾਉਣ ਦੀ, ਸੰਵਿਧਾਨ ਨੂੰ ਬਚਾਉਣ ਦੀ ਲੜਾਈ ਬਣ ਚੁੱਕਾ ਹੈ। ਕਿਵੇਂ ਬਣ ਚੁੱਕਾ ਹੈ? ਪਹਿਲੀ ਗੱਲ ਇਹ ਆ ਕਿ ਕੇਂਦਰ ਦੀ ਸਰਕਾਰ ਦੇ ਕੋਲ ਖੇਤੀਬਾੜੀ ਨਾਲ ਸੰਬੰਧਿਤ ਕਾਨੂੰਨ ਬਣਾਉਣ ਦਾ ਕੋਈ ਅਧਿਕਾਰ ਹੀ ਨਹੀਂ। ਐਮਰਜੈਂਸੀ ਹੈ ਜਿਹੜੀ ਉਹ ਇਹੀ ਹੈ ਕਿ ਰਾਜਾਂ ਦੇ ਅਧਿਕਾਰ ਖੋ ਕੇ ਕੇਂਦਰ ਆਪਦੇ ਕੋਲ ਸੁਰੱਖਿਅਤ ਕਰ ਲਵੇ। ਅੱਜ ਜਿਹੜੇ ਰਾਜਾਂ ਦਾ ਅਧਿਕਾਰ ਹੈ ਉਹ ਖੋ ਕੇ ਕੇਂਦਰ ਨੇ ਆਪਦੇ ਕੋਲ ਰੱਖਿਆ ਹੈ। ਇਸ ਕਰਕੇ ਇਹ ਜਿਹੜਾ ਹੈ ਇਹ ਜਮਹੂਰੀਅਤ ਬਚਾਉਣ ਦੀ ਲੜਾਈ ਹੈ, ਕਿਉਂਕਿ ਇਹਦੇ ਵਿੱਚ ਜਮਹੂਰੀਅਤ ਹੈ ਨਹੀਂ। ਬਸ ਮੈਂ ਅੱਧਾ ਅੱਧਾ ਸਕਿੰਟ ਮੈਨੂੰ ਦੇ ਦਿਓ, ਬੋਲੋ। ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਲੋਕਤੰਤਰ, ਲੋਕਤੰਤਰ ਹੈ ਲੋਕਾਂ ਵੱਲੋਂ
ਲੋਕਾਂ ਦੁਆਰਾ ਲੋਕਾਂ ਲਈ ਬਣਿਆ ਹੋਇਆ ਜਿਹੜਾ ਤੰਤਰ ਹੈ ਉਹ ਲੋਕਤੰਤਰ ਹੈ। ਅੱਜ ਜਦੋਂ ਲੱਖਾਂ ਤੋਂ ਵੱਧ ਕੇ ਕਰੋੜਾਂ ਲੋਕ ਮੰਗ ਕਰ ਰਹੇ ਨੇ ਕਿ ਇਹ ਕਾਨੂੰਨ ਰੱਦ ਕੀਤੇ ਜਾਣ, ਜਦੋਂ ਉਹਨਾਂ ਲੋਕਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਤਾਂ ਲੋਕਤੰਤਰ ਦਾ ਕਹਾਣ ਕੀਤਾ ਜਾ ਰਿਹਾ। ਬਿਲਕੁਲ ਲੜਾਈ ਲੋਕਤੰਤਰ ਨੂੰ ਬਚਾਉਣ ਦੀ ਲੜਾਈ। ਹਰਨੇਕ ਸਿੰਘ ਜੀ, ਜਿਹੜੀ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਸੀ, ਮੈਨੂੰ ਲੱਗਦਾ ਮਹੀਨਾ ਹੋ ਗਿਆ ਉਹ ਚਿੱਠੀ ਲਿਖੀ, ਉਹਦਾ ਜਵਾਬ ਆਇਆ ਸਰ? ਹਾਂਜੀ ਹਾਂਜੀ, ਜਿਹੜੀ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਸੀ ਉਹਦਾ ਜਵਾਬ ਆਇਆ? ਨਹੀਂ, ਕੋਈ ਉਹਦਾ ਜਵਾਬ ਨਹੀਂ ਆਇਆ ਜੀ। ਤੇ ਫਿਰ ਰਾਸ਼ਟਰਪਤੀ, ਜਿਹੜੀ ਤੁਸੀਂ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ, ਹਰਨੇਕ ਸਿੰਘ ਜੀ, ਜਿਹੜੀ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ ਉਹਦਾ ਜਵਾਬ ਆਊਗਾ? ਨਹੀਂ, ਮੈਂ ਜਿਹੜੇ ਉਹਦਾ ਜਵਾਬ ਆਉਣ ਦੀ ਜਗ੍ਹਾ ਤੇ ਤੋਮਰ ਸਾਹਿਬ ਦਾ ਇੱਕ ਬਿਆਨ ਆਇਆ ਹੈ। ਕਹਿੰਦੇ ਨੇ ਕਿ ਅਸੀਂ ਮਤਲਬ ਅੱਧੀ ਰਾਤ ਨੂੰ ਵੀ ਜੇ ਬੁਲਾਉਣ ਕਿਸਾਨ ਚਾਹੁਣ ਤੇ ਅਸੀਂ ਤਿਆਰ ਹਾਂ। ਨਾਲ ਦੀ ਨਾਲ ਇਹ ਕਹਿੰਦੇ ਨੇ ਕੋਈ ਐਕਸੈਪਟੇਬਲ ਲੈ ਕੇ ਆਓ। ਠੀਕ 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 ਹੈ, ਠੀਕ ਹੈ, ਅਕਸੈਪਟੇਬਲ ਪ੍ਰਪੋਜ਼ਲ ਕਹਿ ਰਹੇ ਆ। ਚੰਨੀ ਸਾਹਿਬ, ਚੰਨੀ ਸਾਹਿਬ, ਤੁਸੀਂ ਜਦੋਂ ਐਮਰਜੈਂਸੀ ਦਾ ਤੁਹਾਡੇ 'ਤੇ ਸਵਾਲ ਚੁੱਕਿਆ ਜਾਂਦਾ ਸਰ, ਤੁਹਾਨੂੰ ਤਕਲੀਫ ਹੁੰਦੀ ਹੈ, ਤੁਹਾਨੂੰ ਗੁੱਸਾ ਵੀ ਆਉਂਦਾ ਹੋਊਗਾ, ਕਿਉਂਕਿ ਜਿਹੜੀ 1975 ਦੀ ਤੁਸੀਂ ਗੱਲ ਕਰਦੇ ਪਏ ਹੋ, ਸਭ ਤੋਂ ਜ਼ਿਆਦਾ ਤੁਸੀਂ ਉਹ ਜਾਣਦੇ ਹੋ ਉਸ ਦੌਰ ਨੂੰ। ਚੰਨੀ ਸਾਹਿਬ, ਮੈਨੂੰ ਪਤਾ ਇਸ ਗੱਲ ਦਾ। ਚੰਨੀ ਸਾਹਿਬ, ਸਵਾਲ ਇਹ ਹੈ, ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ 1 ਮਹੀਨਾ ਪਹਿਲਾਂ ਚਿੱਠੀ ਲਿਖੀ ਜਾਂਦੀ ਹੈ, ਉਹਦਾ ਜਵਾਬ ਅੱਜ ਤੱਕ ਨਹੀਂ ਆਇਆ, ਅਤੇ ਕਿਸਾਨ ਜਥੇਬੰਦੀਆਂ ਫਿਰ ਕਿਉਂ ਨਾ ਕਹਿਣ ਆਣ ਐਲਾਨੀ ਐਮਰਜੈਂਸੀ ਹੈ ਇਹ? ਚੰਨੀ ਸਾਹਿਬ, ਦੇਖੋ ਗੱਲ ਇਹ ਹੈਗੀ ਹੈ, ਜਿੰਨੀ ਦੇਰ ਮੇਰੇ ਕਿਸਾਨ ਜਿਹੜੇ ਵੀਰ ਨੇ, ਜਿੰਨੀ ਦੇਰ ਆਪਾਂ ਇਕੱਲੇ ਹਾਂ ਜਾਂ ਨਾ ਦੀ ਗੱਲ ਕਰਾਂਗੇ, ਜੀਆਂਗੇ ਜਾਂ ਮਰਾਂਗੇ ਦੀ ਗੱਲ ਕਰਾਂਗੇ, ਇਹ ਇੱਕ ਡੈਮੋਕ੍ਰੇਟਿਕ ਤਰੀਕਾ ਨਹੀਂ ਹੈਗਾ ਕਿਸੇ ਵੀ ਗੱਲਬਾਤ ਦਾ। ਜਦੋਂ ਗੱਲਬਾਤ ਚੱਲਦੀ ਹੈਗੀ ਹੈ, ਤੁਸੀਂ ਦੇਖੋ, ਮੇਰਾ ਖਿਆਲ ਹੈਗਾ ਕਿ ਸਾਡੇ ਸਾਰਿਆਂ ਤੋਂ ਵੱਡੇ ਬਜ਼ੁਰਗ ਨੇ ਪ੍ਰੋਫੈਸਰ ਸਰਦਾਰ ਸਰਦਾਰਾ ਸਿੰਘ ਜੌਹਲ, ਔਰ ਬਹੁਤ ਵੱਡੀਆਂ ਪੁਜੀਸ਼ਨਾਂ 'ਤੇ ਰਹੇ ਨੇ, ਖੁਦ ਉਹਨਾਂ ਨੇ ਖੇਤੀ ਕੀਤੀ ਹੈ, ਖੁਦ ਉਹ ਖੇਤੀ ਕਾਸ਼ਤ ਰਹੇ ਨੇ, ਔਰ ਉਹਨਾਂ ਨੇ ਵੀ ਇਹ ਸਲਾਹ ਦਿੱਤੀ ਹੈ ਵਾਰ ਵਾਰ। ਰੀਸੈਂਟਲੀ ਵੀ ਹੁਣ ਉਹਨਾਂ ਦੀ ਇੰਟਰਵਿਊ ਆਈ ਸੀ ਕਿ ਜੀ, ਕਿਸਾਨਾਂ ਨੂੰ ਕੋਈ ਇਵਜ ਲੈ ਕੇ ਜਾਣਾ ਚਾਹੀਦਾ ਹੈਗਾ, ਗਿਵ ਐਂਡ ਟੇਕ ਦੀ ਗੱਲ ਹੁੰਦੀ ਹੈ, ਟੇਬਲ ਟਾਕ ਦੀ ਗੱਲ ਹੁੰਦੀ ਹੈ। ਦੇਖੋ, ਜੇ ਕਹਿੰਦੇ ਨੇ ਕਿ ਕਾਨੂੰਨ ਰੱਦ ਕਰੋ, ਕਾਨੂੰਨ ਰੱਦ ਕਰਨ ਦੀ ਜਿਹੜੀ ਗੱਲ ਹੈਗੀ ਹੈ, ਉਹ ਤਾਂ ਜਾਂ ਤਾਂ ਆਨਰੇਬਲ ਸੁਪਰੀਮ ਕੋਰਟ ਕਰ ਸਕਦੀ ਹੈ, ਕਿਉਂਕਿ ਉਹਨਾਂ ਕੋਲ ਅਧਿਕਾਰ ਹੈਗਾ ਕਿ ਕੋਈ ਜਿਹੜਾ ਲਾਅ ਬਣਿਆ ਉਹ ਕੰਸਟੀਟਿਊਸ਼ਨਲ ਹੈ ਕਿ ਅਨਕੰਸਟੀਟਿਊਸ਼ਨਲ ਹੈ, ਔਰ ਉਹਨਾਂ ਨੇ ਵੀ ਇਹ ਲਾਅ ਸਟੇ ਕੀਤੇ ਹੋਏ ਨੇ, ਉਹਦੀ ਵੀ ਕੋਈ ਐਡੀ ਗੱਲ ਨਹੀਂ, ਕੋਈ ਲਾਅ ਜਿਹੜੇ ਇੰਪਲੀਮੈਂਟ ਵੀ ਨਹੀਂ ਹੋਏ। ਔਰ ਜੇ ਸਾਨੂੰ, ਮੈਂ ਕਹਿੰਦਾ ਕਿ ਇਕੱਲੀ ਲਾਅ, ਇਹਨਾਂ ਲਾਅ ਦੀ ਕੋਈ ਜ਼ਿਆਦਾ ਸਮੱਸਿਆ ਅਜੇ ਸ਼ੁਰੂ ਨਹੀਂ ਹੋਈ, ਸਾਡੀਆਂ ਬਹੁਤ ਵੱਡੀਆਂ ਸਮੱਸਿਆਵਾਂ ਨੇ। ਅਸੀਂ ਪਾਣੀ ਸਾਰਾ ਖਾ ਲਿਆ, ਜਵਾਨੀ ਸਾਰੀ ਖਾ ਲਈ, ਹੋਰ ਬਹੁਤ ਕੁਛ ਹੈ ਸਾਡੇ ਕੋਲ, ਕਿਉਂਕਿ ਅਸੀਂ ਕਿੰਨੇ ਸਾਡੇ ਬਲੋਕਸ ਨੇ ਜਿਹੜੇ। ਕਹਿੰਦੀ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ, ਪਾਣੀ ਸਾਡਾ ਖਤਮ ਹੋ ਰਿਹਾ, ਜਿਹੜਾ ਧਰਤੀ ਹੇਠਲਾ ਜਲ ਪੱਧਰ ਹੈ ਉਹਦਾ ਨੁਕਸਾਨ ਹੋਇਆ, ਤੁਹਾਡੀਆਂ ਸਾਰੀਆਂ ਗੱਲਾਂ ਠੀਕ ਹੈ ਸਰ, ਜਵਾਨੀ ਸਾਡੀ ਖਤਮ ਹੋ ਗਈ ਹੈ, ਮੈਂ ਸਰ ਤੁਹਾਡੀ ਗੱਲ 'ਤੇ ਆ ਰਿਹਾ, ਤੁਹਾਡੀ ਗੱਲ 'ਤੇ ਆ ਰਿਹਾ, ਚੰਨੀ ਸਾਹਿਬ ਤੁਹਾਡੀ ਗੱਲ 'ਤੇ ਆ ਰਿਹਾ, ਕਿਸਾਨ ਖੁਦਕੁਸ਼ੀਆਂ ਕਰਦੇ ਪਏ ਆ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਸਰ। ਜੋ ਸਰ ਤੁਹਾਡੀ ਸਰਕਾਰ ਬਣੀ ਸੀ, ਤੁਸੀਂ ਕਿਹਾ ਸੀ ਸਵਾਮੀਨਾਥਨ ਕਮਿਸ਼ਨ ਨੂੰ ਅਸੀਂ ਲਾਗੂ ਕਰਾਂਗੇ, ਉਸ ਦੀ ਰਿਪੋਰਟ ਨੂੰ ਲਾਗੂ ਕਰਾਂਗੇ। ਹੁਣ ਜੇ ਤੁਸੀਂ ਚਾਹੁੰਦੇ ਹੈ ਕਿ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ, ਤੁਸੀਂ ਇਹ ਕਹਿ ਰਹੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਗੱਲਬਾਤ ਅੱਗੇ ਤੁਰੇ, ਸਰ ਇਹ ਲੋਕਤੰਤਰ ਹੈ, ਪ੍ਰਧਾਨ ਮੰਤਰੀ ਸਾਹਿਬ ਚਿੱਠੀ ਦਾ ਜਵਾਬ ਦੇ ਦੇਣ, ਇਹ ਕਹਿਣ ਵੀ ਆਪਾਂ ਮਿਲ ਕੇ ਗੱਲ ਕਰਦੇ ਹਾਂ, ਇਹ ਕਿਸਾਨ ਜਥੇਬੰਦੀਆਂ ਸਰ ਪਿੱਛੇ ਹਟ ਜਾਣਗੀਆਂ ਇਸ ਗੱਲ ਤੋਂ, ਅੜੀਅਲ ਰਵੱਈਏ ਤੋਂ ਪਿੱਛੇ ਹਟ ਜਾਣਗੀਆਂ, ਉਹ ਕਹਿਣਗੀਆਂ ਕਿ ਅਸੀਂ ਮਿਲਣ ਲਈ ਤਿਆਰ ਬੈਠੇ ਹਾਂ, ਉਹ ਕਿਉਂ ਨਹੀਂ ਕਹਿਣਗੀਆਂ ਸਰ? ਚੰਨੀ ਸਾਹਿਬ, ਜਦ ਮੈਨੂੰ ਦੱਸ ਦਿਓ ਸਰ, ਨਹੀਂ ਹੋਣਗੀਆਂ। ਜਿਹੜੀ ਕੇਂਦਰ ਸਰਕਾਰ ਨੇ ਬੇਨਤੀ ਕੀਤੀ ਸੀ, ਉਹ ਪਿਛਲੀਆਂ ਮੀਟਿੰਗਾਂ ਦੇ ਵਿੱਚ, ਲਾਸਟ ਮੀਟਿੰਗ ਦੇ ਵਿੱਚ ਵੀ ਇਹ ਕੀਤੀ ਸੀਗੀ ਕਿ ਜੋ ਤੁਹਾਨੂੰ ਐਕਸੈਪਟੇਬਲ ਚੀਜ਼ ਹੈਗੀ ਹੈ, ਰਾਈਟ ਆਰ ਰੋਂਗ, ਉਹ ਤੁਸੀਂ ਸਾਨੂੰ ਭੇਜੋ, ਉਹ ਤਾਂ ਭੇਜ ਨਹੀਂ ਰਹੇ। ਇੱਕੋ ਹੀ ਗੱਲ ਤੇ ਬਹੁਤ ਅਨਫਾਰਚੁਨੇਟ ਹੈ ਕਿ ਅਸੀਂ ਕਹਿ ਰਹੇ ਜੀ ਕਾਨੂੰਨ ਰੱਦ ਕਰੋ, ਕਾਨੂੰਨ ਰੱਦ ਕਰਨਾ ਜਿਹੜਾ ਹੈਗਾ ਉਹ ਐਡਾ ਸਿੰਪਲ ਨਹੀਂ ਹੈਗਾ। ਮੈਨੂੰ ਇਸ ਗੱਲ ਦਾ ਨਹੀਂ ਪਤਾ ਸਰ, ਸਰਕਾਰ ਕੀ ਕਹਿ ਰਹੀ ਹੈ ਜਾਂ ਤੁਸੀਂ ਕੀ ਕਹਿ ਰਹੇ ਹੋ ਸਰ, ਮੈਨੂੰ ਇਸ ਗੱਲ ਦਾ ਪਤਾ ਕਿ ਉਹਨਾਂ ਬੈਠਕਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਤੁਹਾਨੂੰ ਇੱਕ ਲਿਖਿਆ ਹੋਇਆ ਉੱਥੇ ਪ੍ਰਪੋਜ਼ਲ ਪੜ੍ਹ ਕੇ ਸੁਣਾਈ ਗਈ ਸੀ, ਕਿਹੜੇ ਕਿਹੜੇ ਕਾਨੂੰਨ ਦੇ ਵਿੱਚ ਕਿਹੜੀ ਕਿਹੜੀ ਦਿੱਕਤ ਹੈ ਸਰ, ਉੱਥੇ ਦੱਸਿਆ ਗਿਆ ਸੀ। ਚੰਨੀ ਸਾਹਿਬ, ਉਸ ਬੈਠਕ ਦੇ ਬਾਰੇ ਜੇ ਤੁਹਾਨੂੰ ਜਾਣਕਾਰੀ ਨਹੀਂ ਹੈਗੀ ਚੰਨੀ ਸਾਹਿਬ, ਮੈਂ ਤਾਂ ਇਹਦੇ 'ਤੇ ਕੁਛ ਨਹੀਂ ਕਰ ਸਕਦਾ ਗਾ, ਪਰ ਸਰ ਮੈਨੂੰ ਜਾਣਕਾਰੀ ਜ਼ਰੂਰ ਹੈਗੀ ਹੈ। ਜੇ ਸਰ ਤੁਸੀਂ ਕਹਿੰਦੇ ਹੋ ਕਿ ਕਿਸਾਨਾਂ ਨੇ ਦੱਸਿਆ ਹੀ ਨਹੀਂ ਸਰ, ਫਿਰ ਤਾਂ ਸਰ ਰੋਂਗ ਹੈ ਨਾ ਬਿਲਕੁਲ। ਨਹੀਂ ਨਹੀਂ, ਉਹਦੇ ਕਰਕੇ ਹੀ ਇਹ ਪ੍ਰਪੋਜ਼ ਕੀਤਾ ਸੀਗਾ, ਸਰਕਾਰ ਨੇ ਇੱਕ ਆਫਰ ਦਿੱਤੀ ਸੀ ਕਿ ਅਸੀਂ ਕਾਨੂੰਨ ਹਲਫੀਆ ਬਿਆਨ ਦੇ ਦਿੰਦੇ ਹਾਂ, ਕਾਨੂੰਨ ਅਸੀਂ ਨੂੰ ਅਸੀਂ ਸਸਪੈਂਡ ਕਰ ਦਿੰਦੇ ਹਾਂ, ਇੱਕ ਜੁਆਇੰਟ ਕਮੇਟੀ ਬਣਾ ਲੈਂਦੇ ਹਾਂ, ਉਹ ਕਮੇਟੀ ਜਿਹੜਾ ਅਲਟੀਮੇਟ ਡਰਾਫਟ ਜਿਹੜਾ ਹੋਏਗਾ ਉਹ ਸਾਨੂੰ ਡਰਾਫਟ ਆ ਜਾਏਗਾ, ਅਸੀਂ ਉਸ ਡਰਾਫਟ 'ਤੇ ਲੈਜਿਸਲੇਟ ਕਰ ਲਾਂਗੇ, ਔਰ ਜਿਹਨੇ ਵੀ ਜਿੱਥੇ ਜਿੱਥੇ ਜਾਣਾ, ਜਿਹਦੇ ਜਿਹਦੇ ਵਿਊਜ਼ ਲੈਣੇ,
ਫਿਰ ਦਿੱਕਤ ਪਤਾ ਜਿਹੜੀ ਇਹਨਾਂ ਨੇ ਕਹੀਆਂ ਨੇ ਬਹੁਤ ਅੱਛੇ ਪੁਆਇੰਟਸ ਵੀ ਰਹੇ ਫਿਰ ਸਰ ਦਿੱਕਤ ਪਤਾ ਫਿਰ ਤੁਸੀਂ ਕਿਹੜਾ ਪ੍ਰਪੋਜ਼ਲ ਮੰਗਦੇ ਪਏ ਹੋ ਸਰ ਕਿਹੜਾ ਪ੍ਰਸਤਾਵ ਮੰਗਦੇ ਪਏ ਚੰਨੀ ਸਾਹਿਬ ਸਵਾਲ ਤਾਂ ਇਹੀ ਹੈ ਸਰ ਪ੍ਰਸਤਾਵ ਵਾਲਾ ਅਸਲ ਪੁਆੜਾ ਹੈ ਕੀ ਹੈ, ਤਜਵੀਜ਼ ਵਾਲਾ ਅਸਲ ਤਕਰਾਰ ਹੈ ਕੀ ਹੈ ਤਜਵੀਜ਼ ਵਾਲੀ? ਬਹੁਤ ਸਾਰੇ ਸਵਾਲ ਹੈ, ਵਾਪਸ ਆ ਰਹੇ ਬੜਾ ਸਵਾਲ ਇਹ ਪੁੱਛ ਰਿਹਾ ਕਿਸਾਨ ਅੰਦੋਲਨ ਨੂੰ ਜਮਹੂਰੀਅਤ ਬਚਾਉਣ ਨਾਲ ਜੋੜਨਾ ਕਿੰਨਾ ਜਾਇਜ਼ ਹੈ? ਹਰਨੇਕ ਸਿੰਘ ਜੀ, ਸਰ ਇਹ ਪ੍ਰਪੋਜ਼ਲ ਦਾ ਪੰਗਾ ਹੈ ਕੀ ਹੈ? ਹਰਨੇਕ ਸਿੰਘ ਜੀ, ਤੁਸੀਂ ਲੋਕ ਉੱਥੇ ਜਦੋਂ 11 ਬੈਠਕਾਂ ਵਿੱਚ ਜਾਂਦੇ ਹੋ, ਤੁਸੀਂ ਕਹਿੰਦੇ ਅਸੀਂ ਇਕੱਲਾ ਇਕੱਲਾ ਪੁਆਇੰਟ ਅੰਦਰ ਸਮਝਾਤਾ, ਤੁਸੀਂ ਇਹ ਕਹਿਤਾ ਕਿ ਅਸੀਂ ਪਾਰਲੀਮੈਂਟ ਦੇ ਵਿੱਚ ਜੋ ਕੁਛ ਹੋਇਆ ਅਸੀਂ ਉਹ ਵੀਡੀਓ ਤੋਮਰ ਸਾਹਿਬ ਨੂੰ ਦਿਖਾਤੀਆਂ, ਸੋਮ ਪ੍ਰਕਾਸ਼ ਨੂੰ ਦਿਖਾਤੀਆਂ, ਰੇਲ ਮੰਤਰੀ ਨੂੰ ਪਿਊਸ਼ ਗੋਇਲ ਹੋਰਾਂ ਨੂੰ ਦਿਖਾਤੀਆਂ। ਹਰਨੇਕ ਸਿੰਘ ਜੀ, ਇਹ ਹਮੇਸ਼ਾ ਕੇਂਦਰੀ ਖੇਤੀਬਾੜੀ ਮੰਤਰੀ ਇਹ ਬਿਆਨ ਦਿੰਦੇ ਆ, ਕੋਈ ਚੰਗੀ ਜਿਹੀ ਪ੍ਰਪੋਜ਼ਲ ਤਾਂ ਦਿਓ ਜਿਹਨਾਂ 'ਤੇ ਅਸੀਂ ਵਿਚਾਰ ਸਕੀਏ, ਤੁਸੀਂ ਤਾਂ ਅੜੇ ਹੋਏ ਹੋ ਹਰਨੇਕ ਸਿੰਘ ਜੀ। ਦੇਖੋ ਜੀ, ਜਿਹੜਾ ਇਹ ਸਾਰਾ ਹੀ ਮਤਲਬ ਬੀਜੇਪੀ ਦਾ ਜਿੰਨਾ ਵੀ ਇਹ ਬੁਲਾਰੇ ਹੈਗੇ, ਢਾਂਚਾ ਹੈਗਾ, ਇਹਨਾਂ ਦੀ ਇੱਕ ਵਰਡਿੰਗ ਇਹ ਕਿ ਐਕਸੈਪਟੇਬਲ। ਮੈਂ ਕਹਿੰਦਾ ਵੀ ਕਿਹਨੂੰ ਐਕਸੈਪਟੇਬਲ, ਕਿਸਾਨਾਂ ਲਈ ਐਕਸੈਪਟੇਬਲ ਕਿ ਬੀਜੇਪੀ ਲਈ ਐਕਸੈਪਟੇਬਲ? ਜੇ ਕਿਸਾਨਾਂ ਲਈ ਐਕਸੈਪਟੇਬਲ ਤੁਸੀਂ ਕਹਿ ਰਹੇ ਹੋ ਤੇ ਸਾਡੇ ਲਈ ਐਕਸੈਪਟੇਬਲ ਇਹੀ ਹੈ ਕਿ ਇਹ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਕਿਉਂਕਿ ਕੇਂਦਰ ਕੋਲ ਇਹ ਕਾਨੂੰਨ ਬਣਾਉਣ ਦਾ ਅਧਿਕਾਰ ਨਹੀਂ ਸੀ, ਬਣ ਗਏ, ਅੱਜ ਸਾਨੂੰ ਨਹੀਂ ਲੋੜ, ਸਾਡੇ ਲਈ ਇਹ ਖਤਰਾ ਨੇ, ਇਸ ਕਰਕੇ ਸਾਨੂੰ ਐਕਸੈਪਟ ਇਹੀ ਹੈ। ਦੂਜੀ ਗੱਲ, ਜੇ ਤੁਸੀਂ ਆਪਦੇ ਲਈ ਐਕਸੈਪਟੇਬਲ ਕਹਿ ਰਹੇ ਹੋ ਕਿ ਸਰਕਾਰ ਲਈ ਐਕਸੈਪਟੇਬਲ ਕੀ ਹੈ, ਤਾਂ ਫਿਰ ਇਹ ਤਾਂ ਉਹੀ ਗੱਲ ਹੈ ਕਿ ਕੋਈ ਭੁੱਖਾ ਖਾਣਾ ਮੰਗਦਾ ਹੈ, ਤੁਸੀਂ ਉਹਨੂੰ ਕਹਿੰਦੇ ਇੱਕ, ਹਾਂਜੀ ਬੋਲੋ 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 ਹਰਨੇਕ ਸਿੰਘ ਜੀ ਬੋਲੋ, ਗੱਲ ਕੋਈ ਭੁੱਖਾ ਖਾਣਾ ਮੰਗ ਰਿਹਾ ਹੈ, ਤੁਸੀਂ ਉਹਨੂੰ ਕਹਿੰਦੇ ਜੇ ਜੀ ਆਇਆਂ ਨੂੰ ਤੈਨੂੰ ਪੱਖਾ ਚਲਾ ਕੇ ਦਿਆਂਗੇ, ਤੈਨੂੰ ਟੀਵੀ ਲਾ ਕੇ ਦਿਆਂਗੇ, ਤੈਨੂੰ ਗੱਦਾ ਵਿਛਾ ਕੇ ਦਿਆਂਗੇ ਜੀ ਆਇਆਂ ਨੂੰ, ਪਰ ਰੋਟੀ ਦੀ ਗੱਲ ਨਾ ਕਰੀ, ਖਾਣਾ ਨਾ ਮੰਗੀ। ਐਕਸੈਪਟੇਬਲ ਦਾ ਮਤਲਬ ਕੀ ਹੈ ਕਿ ਕਾਨੂੰਨਾਂ ਦੀ ਗੱਲ ਰੱਦ ਦੀ ਨਾ ਕਰੋ, ਹੋਰ ਐਕਸੈਪਟੇਬਲ ਲੈ ਕੇ ਆਓ। ਹੋਰ ਐਕਸੈਪਟੇਬਲ ਕਿਹੜੀ ਮਤਲਬ ਚੀਜ਼ ਹੋ ਜਾਵੇ? ਅਸੀਂ ਤਾਂ ਕਹਿੰਦੇ ਐਕਸੈਪਟੇਬਲ ਹੈ ਹੀ ਆ, ਚਲੋ ਜਾਂ ਤਾਂ ਫਿਰ ਇਹ ਕਹਿਣਾ ਵੀ ਸਾਡੀ ਮਰਜ਼ੀ ਅਨੁਸਾਰ ਗੱਲ ਹੋਵੇਗੀ। ਜਿਹੜਾ ਚੰਨੀ ਸਾਹਿਬ ਕਹਿ ਰਹੇ ਨੇ ਹਲਫੀਆ ਬਿਆਨ ਦੇ ਦਿੰਦੇ ਆ, ਸਾਨੂੰ ਕੇਂਦਰ ਦੇ ਹਲਫੀਆ ਬਿਆਨ ਤੇ ਬਿਲਕੁਲ ਕੋਈ ਵੀ ਐਤਬਾਰ ਨਹੀਂ ਹੈ। ਐਤਬਾਰ ਇਸ ਕਰਕੇ ਨਹੀਂ ਹੈ ਕਿ ਸਾਡੇ ਕੋਲ ਪਿਛਲਾ ਤਜਰਬਾ ਪਿਆ ਹੈ। ਹਾਂਜੀ, ਤੁਸੀਂ ਕੋਈ ਪ੍ਰਪੋਜ਼ਲ ਬਣਾਉਣ ਬਾਰੇ ਸੋਚਿਆ ਹਰਨੇਕ ਸਿੰਘ ਜੀ? ਪ੍ਰਪੋਜ਼ਲ ਅਸੀਂ ਕਹਿ ਰਹੇ ਹਾਂ ਕਿ ਇਹਨਾਂ ਕਾਨੂੰਨਾਂ ਨੂੰ ਰੱਦ ਕਰ ਦਿੱਤਾ ਜਾਵੇ, ਨਵੇਂ ਸਿਰੇ ਤੋਂ ਇੱਕ ਕਮੇਟੀ ਬਣੇ, ਉਹ ਕਮੇਟੀ ਬੈਠ ਕੇ ਜੇ ਕਾਨੂੰਨਾਂ ਦੀ ਜਿਨ੍ਹਾਂ ਦੀ ਲੋੜ ਹੈ, ਜਿਹਦੇ ਚ ਕਿਸਾਨ ਸ਼ਾਮਿਲ ਹੋਣ, ਉਹ ਇੱਕ ਨਵੇਂ ਕਾਨੂੰਨ ਦੁਬਾਰਾ ਬਣ ਜਾਣ। ਨਹੀਂ, ਉਹ ਤਾਂ ਕਹਿ ਰਿਹਾ ਉਹ ਹਰਨੇਕ ਸਿੰਘ ਜੀ ਉਹ ਕਹਿ ਰਿਹਾ ਕਿ ਰੱਦ ਤਾਂ ਹੋਣੇ ਨਹੀਂ ਗੇ। ਸਰ ਗੱਲਬਾਤ ਤਾਂ ਹੋਣੀ ਚਾਹੀਦੀ ਹੈ ਨਾ, ਕੋਈ ਟੇਬਲ ਤੇ ਤਾਂ ਬੈਠੋਗੇ ਨਾ ਹਰਨੇਕ ਸਿੰਘ ਜੀ? ਦੇਖੋ ਜੀ, ਟੇਬਲ ਤੇ ਜਿਹੜਾ ਆਮ ਜੇ ਬੋਲੀ ਚ ਸਾਡੇ ਪੰਜਾਬ ਦਾ ਜਾਂ ਹਰਿਆਣੇ ਦਾ ਸੱਭਿਆਚਾਰ ਹੈ ਕਿ ਜਿਹੜਾ ਰਾਜੀਨਾਮੇ ਨੂੰ ਪਹਿਲ ਕਰਦਾ ਹੈ ਉਹਨੂੰ ਸਮਝਿਆ ਜਾਂਦਾ ਵੀ ਡਰ ਗਿਆ, ਝੁਕ ਗਿਆ, ਸਾਡੇ ਆਮ ਸੱਭਿਆਚਾਰ ਚ। ਇਹਦੇ ਬਾਵਜੂਦ ਵੀ ਜਦੋਂ ਕੇਂਦਰ ਵੱਲੋਂ ਨਹੀਂ ਗੱਲਬਾਤ ਤੋਰੀ ਗਈ ਤਾਂ ਅਸੀਂ ਗੱਲਬਾਤ ਤੋਰ ਲਈ ਚਿੱਠੀ ਲਿਖੀ ਕਿ ਆਓ ਗੱਲਬਾਤ ਤੋਰੀਏ। ਹੁਣ ਕੇਂਦਰ ਜਦੋਂ ਗੱਲਬਾਤ ਕਰਨਾ ਚਾਹੁੰਦਾ ਹੀ ਨਹੀਂ, ਬੀਜੇਪੀ ਗੱਲਬਾਤ ਕਰਨੀ ਚਾਹੁੰਦੀ ਨਹੀਂ, ਤਾਂ ਕਿਹਦੇ ਨਾਲ ਗੱਲ ਕਰੀਏ? ਚਲੋ ਠੀਕ ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਰਾਣਾ ਬਲਜੀਤ ਸਿੰਘ ਚਾਹਲ, ਕਾਂਗਰਸ ਪਾਰਟੀ ਬਹੁਤ ਪੁਰਾਣੀ ਪਾਰਟੀ ਹੈ ਦੇਸ਼ ਦੀ, ਬਹੁਤ ਜ਼ਿੰਮੇਵਾਰ ਯੂਥ ਹੈ ਤੁਹਾਡੇ ਵਰਗਾ ਕਾਂਗਰਸ ਦੇ ਵਿੱਚ। ਰਾਣਾ ਬਲਜੀਤ ਸਿੰਘ ਚਾਹਲ, ਕਿਸਾਨ ਕਹਿ ਰਿਹਾ ਹੈ ਕਿ ਕੇਂਦਰ ਸਰਕਾਰ ਗੱਲ ਨਹੀਂ ਕਰਨਾ ਚਾਹੁੰਦੀ, ਕੇਂਦਰ ਸਰਕਾਰ ਕਹਿ ਰਹੀ ਹੈ ਕੋਈ ਚੰਗੀ ਪ੍ਰਪੋਜ਼ਲ ਲੈ ਕੇ ਆਓ, ਕਾਂਗਰਸ ਐਡੀ ਵੱਡੀ ਪਾਰਟੀ ਹੈ, ਭਾਜਪਾ ਵਿਰੋਧੀ ਪਾਰਟੀਆਂ ਨੂੰ ਇੱਕ ਮੰਚ 'ਤੇ ਵੀ ਲਿਆ ਸਕਦੀ ਹੈ, ਇੰਨੀ ਤਾਕਤ ਤੁਹਾਡੇ ਕੋਲ ਹੈਗੀ ਹੈ, ਉਹ ਵੱਖਰੀ ਗੱਲ ਹੈ, ਤੁਹਾਡੇ ਕੋਲ MP ਘੱਟ ਹੈ, ਉਹ ਤਾਕਤ ਤੁਹਾਡੀ ਘੱਟ ਗਈ ਹੈ। ਰਾਣਾ ਬਲਜੀਤ ਸਿੰਘ ਚਾਹਲ, ਤੁਸੀਂ ਕੋਈ ਸਲਾਹ ਦੇ ਦਿਓ ਸਰ, ਜਾਂ ਤੁਸੀਂ ਕੋਈ ਇਹੋ ਜਿਹਾ ਪਲੇਟਫਾਰਮ ਤਿਆਰ ਕਰ ਲਓ ਜਿਹਦੇ ਨਾਲ ਕਿਸਾਨਾਂ ਦੀ ਗੱਲ ਹੈ ਜਿਹੜੀ ਕੇਂਦਰ ਨਾਲ ਸ਼ੁਰੂ ਤਾਂ ਹੋਣੀ ਹੋ ਜਾਏ ਨਾ, ਗੱਲ ਤਾਂ ਤੁਰੇ। ਰਾਣਾ ਬਲਜੀਤ ਸਿੰਘ ਚਾਹਲ, ਦੇਖੋ ਕੇਪੀ ਸਾਹਿਬ, ਪਹਿਲਾਂ ਤਾਂ ਹਰਨੇਕ ਸਿੰਘ ਜੀ ਬੜੇ ਸਤਿਕਾਰਯੋਗ ਆ, ਮੈਂ ਇਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ 500 ਕਿਲੋਮੀਟਰ ਤੇ ਜੇ ਮੈਂ ਆਪਦੇ ਪੁੱਤ ਨੂੰ ਲੈ ਕੇ ਗਿਆ,
ਕਿ ਇਹਨਾਂ ਨੂੰ ਇਸ ਚੀਜ਼ ਦਾ ਦੁੱਖ ਆ ਵੀ ਪੋਲੀਟੀਕਲ ਪਾਰਟੀਆਂ ਦੇ ਬੰਦੇ ਉੱਤੇ ਨਾ ਜਾਣ। ਹਰਨੇਕ ਸਿੰਘ ਜੀ ਮੇਰਾ ਭਰਾ ਪਹਿਲੇ ਦਿਨ ਤੋਂ ਜਦੋਂ ਬੈਰੀਗੇਡ ਗਏ ਆ ਸ਼ਾਇਦ ਅੱਧੇ ਯੂਨੀਅਨ ਵਾਲੇ ਜਾ ਕੇ ਜਿਹੜੇ ਸਟੇਜਾਂ ਤੇ ਹੁਣ ਚੜੇ ਫਿਰਦੇ ਆ ਨਾ ਉਹਨਾਂ ਨਾਲ ਪਹਿਲਾਂ ਪਾਣੀ ਦੀਆਂ ਬਛਾੜਾਂ ਤੇ ਗੋਲੀਆਂ ਦੇ ਸਾਹਮਣੇ ਉੱਥੇ ਪਹੁੰਚਿਆ ਜਿਹੜਾ ਕਿ 26 ਤਰੀਕ ਤੋਂ ਲੈ ਕੇ ਹੁਣ ਤਾਈਂ ਉੱਥੇ ਆ। ਸਿਰਫ ਹੁਣ ਮੈਂ ਤੁਹਾਨੂੰ ਦੱਸਦਾ ਸਿਰਫ ਉੱਥੋਂ ਕਿਉਂ ਵਾਪਸ ਆਇਆ ਉੱਥੇ ਉਸ ਅੰਦੋਲਨ ਦੇ ਵਿੱਚ ਰਹਿ ਕੇ ਜਿਹੜੀਆਂ ਉਸ ਅੰਦੋਲਨ ਦੇ ਵਿੱਚ ਆਮ ਮੁੰਡਿਆਂ ਨੂੰ ਲੈ ਕੇ ਜਾਂ ਪੋਲੀਟੀਕਲ ਪਾਰਟੀਜ਼ ਨੂੰ ਲੈ ਕੇ ਇੱਕ ਸਿਨੈਰੀਓ ਤਿਆਰ ਕੀਤਾ ਜਾ ਰਿਹਾ ਵੀ ਇਹਨਾਂ ਨੂੰ ਬੋਲਣ ਨਹੀਂ ਦੇਣਾ ਇਹਨਾਂ ਨੂੰ ਆਉਣ ਨਹੀਂ ਦੇਣਾ ਜਿਹਦੀ ਕਿ ਇੱਕ ਛੋਟੀ ਜਿਹੀ ਤਸਵੀਰ ਤੁਹਾਡੇ ਮੂੰਹ ਚੋਂ ਪਤਾ ਲੱਗ ਗਈ ਕਿ ਜੀ ਤੁਸੀਂ ਇੱਥੇ ਵੀ ਦਿਖਾ ਸਕਦੇ। ਹਾਲਾਂਕਿ ਤੁਹਾਨੂੰ ਇਸ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸੀ ਕਿ ਇੱਕ ਕਿਸਾਨ ਦਾ ਪੁੱਤ ਆਪਦੇ ਪੁੱਤ ਨੂੰ ਉੱਥੇ ਲੈ ਕੇ ਗਿਆ 9 ਸਾਲ ਦੇ ਪੁੱਤ ਨੂੰ ਲਿਜਾ ਕੇ ਉੱਥੇ ਧਰਨੇ ਦੇ ਵਿੱਚ। ਰਾਣਾ ਜੀ ਤੁਹਾਡੇ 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 ਇਸ ਜਵਾਬ ਦੇ ਵਿਚਾਲੇ ਇੱਕ ਮਿੰਟ ਹਰਨੇਕ ਸਿੰਘ ਜੀ, ਰਾਣਾ ਜੀ ਤੁਹਾਡੇ ਇਸ ਜਵਾਬ ਦੇ ਵਿਚਾਲੇ ਮੈਨੂੰ ਇਉਂ ਲੱਗਦਾ ਪਿਆ ਕਿ ਕਾਂਗਰਸ ਪਾਰਟੀ ਇਸ ਲਈ ਹੀ ਬਾਕੀ ਪਾਰਟੀਆਂ ਨੂੰ ਇੱਕ ਮੰਚ 'ਤੇ ਨਹੀਂ ਲਿਆਉਣਾ ਚਾਹ ਰਹੀ ਕਿਉਂਕਿ ਕਾਂਗਰਸ ਨੂੰ ਲੱਗਦਾ ਕਿ ਉਹ ਕਿਸਾਨ ਸਿਆਸਤ ਨੂੰ ਪਾਸੇ ਕਰਨਾ ਚਾਹੁੰਦੇ, ਇਸ ਲਈ ਕਾਂਗਰਸ ਹੈ ਉਹ ਸਿਰਫ ਚਿੱਠੀਆਂ ਤੱਕ ਸੀਮਤ ਹੈ ਜਾਂ ਸਿਰਫ ਬਿਆਨਬਾਜ਼ੀਆਂ ਤੱਕ ਸੀਮਤ ਹੈ। ਮੇਰੀ ਗੱਲ ਸੁਣੋ ਤੁਹਾਡਾ ਕੇਪੀ ਸਾਹਿਬ, ਸਭ ਤੋਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਧਰਨੇ ਲੱਗਣੇ ਸ਼ੁਰੂ ਹੋਏ ਉਸ ਵੇਲੇ ਗੱਲ ਹੋਈ, ਸੈਂਟਰ ਦੀ ਹੋਮ ਮਿਨਿਸਟਰੀ ਨੇ ਲੈਟਰ ਦਿੱਤਾ ਸੀਐਮ ਨੂੰ ਕਿ ਜੀ ਇਹਨਾਂ ਨੂੰ ਧਰਨੇ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ ਡਿਊ ਟੂ ਕੋਵਿਡ ਰਿਸਟ੍ਰਿਕਸ਼ਨ, ਪਰ ਕੈਪਟਨ ਅਮਰਿੰਦਰ ਸਿੰਘ ਨੇ ਇੱਥੇ ਧਰਨੇ ਲਾਉਣੇ। ਸਰ ਆਪਾਂ ਇਸ ਤੋਂ ਅੱਗੇ ਤੁਰੀਏ ਰਾਣਾ ਬਲਜੀਤ ਸਿੰਘ ਚਹਿਲ, ਇਸ ਤੋਂ ਅੱਗੇ ਤੁਰੀਏ ਸਰ, ਇੱਕ ਮਿੰਟ ਸਰ, ਰਾਣਾ ਬਲਜੀਤ ਸਿੰਘ ਚਹਿਲ ਆਪਾਂ ਰਾਣਾ ਜੀ ਆਪਾਂ ਪੁਆਇੰਟ 'ਤੇ ਨਹੀਂ ਆ ਰਹੇ ਸਰ ਸੁਣ ਤਾਂ ਲਓ ਨਾ, ਸਵਾਲ ਸੁਣ ਲਓ ਸਰ। ਰਾਣਾ ਜੀ ਆਪਾਂ ਉਸ ਪੁਆਇੰਟ 'ਤੇ ਆਈਏ ਜਦੋਂ ਪੂਰੇ ਦੇਸ਼ ਦੀਆਂ ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ ਬਾਕੀ ਧਿਰਾਂ ਹੈਗੀਆਂ, ਜੇ ਤੁਸੀਂ ਵਾਕਈ ਕਿਸਾਨਾਂ ਦਾ ਕੋਈ ਭਲਾ ਚਾਹੁੰਦੇ ਹੋ, ਇਹਨਾਂ ਦੀ ਗੱਲਬਾਤ ਅੱਗੇ ਤੋਰਨਾ ਚਾਹੁੰਦੇ ਹੋ, ਤੁਸੀਂ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਿਉਂ ਨਹੀਂ ਕਰਦੇ? ਤੁਸੀਂ ਹੁਣ ਦਿੱਲੀ ਬੈਠੇ ਹੋ, ਤੁਹਾਡਾ ਉੱਥੇ ਦਿੱਲੀ ਦਰਬਾਰ ਦੇ ਵਿੱਚ ਸੁਣਵਾਈਆਂ ਚੱਲਦੀਆਂ ਵੀ, ਉੱਥੇ ਕਹੋ ਨਾ ਉੱਥੇ ਜਾ ਕੇ ਸਾਰੀਆਂ ਪਾਰਟੀਆਂ ਨੂੰ ਸਾਰੀਆਂ ਧਿਰਾਂ ਨੂੰ ਇਕੱਠੇ ਹੋਵੋ ਭਾਈ। ਮੇਰੀ ਇੱਕ ਗੱਲ ਸੁਣੋ ਕੇਪੀ ਸਾਹਿਬ, ਮੇਰੀ ਇੱਕ ਗੱਲ ਸੁਣੋ, ਜਿੰਨਾ ਕਾਂਗਰਸ ਪਾਰਟੀ ਦੇ MP ਸਾਹਿਬਾਨ ਪ੍ਰਤਾਪ ਸਿੰਘ ਬਾਜਵਾ ਨੇ ਸਭ ਤੋਂ ਪਹਿਲਾਂ ਧਰਨਾ ਦਿੱਤਾ ਇਸ ਬਿੱਲਾਂ ਦੇ ਅਗੇਂਸਟ, ਸਾਰਿਆਂ ਨਾਲ ਪਹਿਲਾਂ ਬੋਲੇ, ਹਾਲਾਂਕਿ ਦੂਜੇ MP ਬਾਅਦ ਚ ਬੋਲੇ। ਦੂਸਰੀ ਗੱਲ ਮੈਂ ਤੁਹਾਨੂੰ ਗੱਲ ਕਰਦਾ, ਜਦੋਂ ਕਿਸਾਨਾਂ ਦੇ ਧਰਨੇ ਦੇ ਵਿੱਚ ਸ਼ਾਮਿਲ ਹੋਣ ਲਈ ਸਾਰੇ MPਾਂ ਨੇ ਗੱਲਬਾਤ ਕੀਤੀ ਤੇ ਇਹਨਾਂ ਦੇ ਚੜੂਨੀ ਸਾਹਿਬ ਮਿਲ ਕੇ ਆਏ ਪੋਲੀਟੀਕਲ ਪਾਰਟੀਜ਼ ਨੂੰ, ਉਸ ਤੋਂ ਬਾਅਦ ਉਹਨਾਂ ਤੇ ਕੀ ਐਕਸ਼ਨ ਲਿਆ ਗਿਆ, ਤਾਂ ਹੀ ਉਹ ਕਾਂਗਰਸ ਪਾਰਟੀ ਉਸ ਚੀਜ਼ ਦੇ ਬੈਕਫੁੱਟ ਤੇ ਹੋ ਗਈ। ਠੀਕ ਠੀਕ ਕਿਸਾਨਾਂ ਦੀ ਲੜਾਈ ਹੈ, ਕਿਸਾਨਾਂ ਨੂੰ ਲੜਨ ਦਿਓ ਕਿਸਾਨਾਂ ਦੇ ਨਾਲ। ਠੀਕ ਠੀਕ ਅਹਿਬਾਬ ਗਰੇਵਾਲ, ਮੈਂ ਕਾਂਗਰਸ ਨੂੰ ਕਾਂਗਰਸ ਦਾ ਵਿਊ ਪੁਆਇੰਟ ਪੁੱਛਿਆ, ਆਮ ਆਦਮੀ ਪਾਰਟੀ ਕੀ ਸਲਾਹ ਦੇਣਾ ਚਾਹੁੰਦੀ ਹੈ ਕਿ ਜਿਹੜੀਆਂ ਬਾਕੀ ਧਿਰਾਂ ਹੈਗੀਆਂ ਤੁਹਾਡੇ ਵਰਗੀਆਂ ਧਿਰਾਂ ਜਿਹੜੀਆਂ ਕਹਿੰਦੀਆਂ ਸੀ ਕਿਸਾਨਾਂ ਦੇ ਨਾਲ ਖੜੇ ਆ, ਤੁਹਾਨੂੰ ਲੋਕਾਂ ਨੂੰ ਕਰਨਾ ਕੀ ਚਾਹੀਦਾ ਸਰ? ਸਰ ਦੇਖੋ, ਜਿੱਥੇ ਸੀ ਦੇਖੋ, ਜੇ ਕਿਸਾਨਾਂ ਨੇ ਇੱਕ ਆਪਣੀ ਲੜਾਈ ਵਿੱਢੀ ਹੈ ਤੇ ਉਹ ਇੰਡੀਪੈਂਡੈਂਟ ਰੱਖਣਾ ਚਾਹੁੰਦੇ ਆ, ਬਿਲਕੁਲ ਠੀਕ ਹੈ, ਉਹਨਾਂ ਨੂੰ ਇੰਡੀਪੈਂਡੈਂਟ ਰੱਖਣੀ ਚਾਹੀਦੀ ਹੈ, ਪਰ ਸਿਆਸੀ ਦਬਾਅ ਸਿਆਸੀ ਪਾਰਟੀਆਂ ਹੀ ਪਾ ਸਕਦੀਆਂ ਨੇ। ਜੇ ਆਪਣੇ ਸਿਆਸੀ ਮੁਫਾਦ ਛੱਡ ਕੇ ਇਕਜੁੱਟ ਹੋ ਕੇ BJP ਦਾ ਸਾਹਮਣਾ ਕੀਤਾ ਜਾਵੇ ਉਦੋਂ ਇਹਨਾਂ ਨੂੰ ਟੈਕਲ ਕੀਤਾ ਜਾ ਸਕਦਾ। ਪਰ ਪ੍ਰੋਬਲਮ ਕਿੱਥੇ ਆਉਂਦੀ KP ਜੀ, ਕਿ 7 ਮਹੀਨੇ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ, ਜੇ ਸਿੰਸੀਅਰਿਟੀ ਹੁੰਦੀ ਤਾਂ ਪੰਜਾਬ ਸਰਕਾਰ ਕਿਸਾਨੀ ਦੇ ਬਿਹਤਰੀ ਲਈ ਕੋਈ ਨਾ ਕੋਈ ਪਾਲਿਸੀ ਜ਼ਰੂਰ ਐਲਾਨ ਦੀ, ਕੋਈ ਨਾ ਕੋਈ ਰਾਹ ਲੱਭਣ ਦੀ ਕੋਸ਼ਿਸ਼ ਕਰਦੀ। ਆਪਾਂ ਫਿਰ ਛੋਟੀ ਪੋਲਿਟਿਕਸ ਤੇ ਆ ਗਏ ਅਹਿਬਾਬ ਗਰੇਵਾਲ ਨਹੀਂ ਖੜੇ ਹਾਂ ਨਾ ਸਰ ਦਿੱਕਤ ਇਹ ਹੈ ਛੋਟੀ ਪੋਲਿਟਿਕਸ ਨਹੀਂ ਖੜੇ ਮੈਂ ਇੱਕ ਗੱਲ ਕਹਿ ਰਿਹਾ, ਅਸੀਂ ਬਾਰ ਬਾਰ ਐਲਾਨ ਦੇ ਰਹੇ ਹਾਂ ਕਿ ਦੇਖੋ BJP ਦੇ ਤਾਂ ਹਰ ਇੱਕ ਚੀਜ਼ ਬਾਅਦ ਚੋਂ ਜੁਮਲਾ ਮਿਲਦੀ ਹੈ, ਅਸੀਂ ਕਹਿੰਦੇ ਹਾਂ ਦੇਸ਼ ਦੀਆਂ ਸਾਰੀਆਂ ਪਾਰਟੀਆਂ। ਮੈਂ ਤੁਹਾਨੂੰ ਸਵਾਲ ਕਰਦਾ ਸਰ, ਮੈਂ ਕਾਂਗਰਸ ਨੂੰ ਵੀ ਸਵਾਲ ਕਰਦਾ, ਤੁਹਾਨੂੰ ਵੀ ਸਵਾਲ ਕਰਦਾ, BJP ਇਸ ਕਰਕੇ ਅੜੀ ਹੋਈ ਹੈ, ਉਹਨਾਂ ਨੂੰ ਪਤਾ ਵਿਰੋਧੀ ਧਿਰਾਂ ਵਿੱਚ ਦਮ ਨਹੀਂ ਹੈਗਾ, ਉਹ ਰਾਸ਼ਟਰਪਤੀ ਦੇ ਰਾਸ਼ਟਰਪਤੀ ਕੋਲ ਨਹੀਂ ਜਾ ਕੇ ਮਿਲ ਸਕਦੇ ਸਾਰਾ ਵਫਦ ਇਕੱਠਾ ਹੋ ਕੇ, ਨਾ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਧਰਨਾ ਦੇ ਸਕਦੇ ਆ, BJP ਇਸ ਕਰਕੇ ਕਹਿੰਦੀ ਅਸੀਂ ਨਹੀਂ ਗੱਲ ਕਰਨੀ ਕਿਸਾਨਾਂ ਨਾਲ। ਸਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦੇਖੋ 2 ਗੱਲਾਂ ਨੇ KP ਜੀ। ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਗੱਲ ਸਮਝ ਨਹੀਂ ਪਊਗੀ ਕਿ ਕਿਸਾਨਾਂ ਦੀ ਮਰਜ਼ੀ ਹੈ ਕਿ ਪੋਲਿਟਿਕਸ ਵਿੱਚ ਨਾਲ, ਪਰ ਉਹਦੇ ਕਹਿਣ ਦੇ ਬਾਵਜੂਦ ਮੈਂ ਕਹੂੰਗਾ ਕਿ BJP ਨੂੰ ਚੈਲੰਜ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜੁਮਲਿਆਂ ਤੇ ਚੱਲਦੇ ਨੇ, ਇਹਨਾਂ ਨੂੰ ਫੈਕਟ ਚੈੱਕ ਕਰ ਲਓ, ਇਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਤੁਸੀਂ ਲੋਕ ਕਰ ਕੀ ਰਹੇ ਹੋ ਸਰ? ਮੈਂ ਉਹੀ ਤਾਂ ਕਹਿ ਰਿਹਾ ਸਰ, ਬਿਆਨਬਾਜ਼ੀ ਤੱਕ ਸੀਮਤ ਹੈ, ਕਾਂਗਰਸ ਵੀ ਬਿਆਨ ਦੇ ਰਹੀ ਹੈ, ਤੁਸੀਂ ਵੀ ਬਿਆਨ ਦੇ ਰਹੇ ਹੋ, ਸਿਰਫ ਤੁਸੀਂ ਕਰ ਕੀ ਰਹੇ ਹੋ ਸਰ? ਕਰ ਕੀ ਰਹੇ ਹੋ ਕਿਸਾਨ? ਇੱਕ ਮਿੰਟ ਅਹਿਬਾਬ ਜੀ ਸੁਣ ਲਓ ਸਰ, ਕਿਸਾਨ ਜਥੇਬੰਦੀਆਂ ਇਹ ਤਾਂ ਨਹੀਂ ਤੁਹਾਨੂੰ ਕਹਿੰਦੀਆਂ ਤੁਸੀਂ ਵੱਖਰੇ ਤੌਰ ਤੇ ਮੋਰਚਾ ਨਾ ਲਾਓ, ਤੁਸੀਂ ਵੱਖਰੇ ਤੌਰ ਤੇ ਪ੍ਰਧਾਨ ਮੰਤਰੀ ਨੂੰ ਨਾ ਮਿਲੋ, ਤੁਸੀਂ ਵੱਖਰੇ ਤੌਰ ਤੇ ਰਾਸ਼ਟਰਪਤੀ ਨੂੰ ਨਾ ਮਿਲੋ, ਕਿਸਾਨ ਜਥੇਬੰਦੀ ਨੇ ਇਹ ਤਾਂ ਕਿਤੇ ਨਹੀਂ ਕਿਹਾ ਸਰ, ਕਿਹਾ ਕਿਤੇ? ਦੇਖੋ KP ਜੀ, ਮੈਂ ਤੁਹਾਨੂੰ ਗੱਲ ਦੱਸਾਂ, ਐਜ਼ ਫਾਰ ਐਜ਼ ਸਾਡੀ ਪਾਰਟੀ ਇਜ਼ ਕੰਸਰਨਡ,
ਸਾਡਾ ਤਾਂ ਹਰ ਦੂਜੇ ਦਿਨ ਦਾ ਮੱਥਾ ਬੀਜੇਪੀ ਨਾਲ, ਸਾਡੇ ਲਈ ਕੋਈ ਨਵੀਂ ਚੀਜ਼ ਨੀ, ਅਸੀਂ ਤਾਂ ਰਾਜ ਹੀ ਇਹਨਾਂ ਨਾਲ ਲੜ ਲੜ ਕੇ ਕਰ ਰਹੇ ਹਾਂ, ਇਹ ਤਾਂ ਸਿੱਖੇ ਹੋਏ ਕੀ ਤਰੀਕਾ, ਇਹ ਤਾਂ ਹਰ ਤਰ੍ਹਾਂ ਦੀ ਸਹਾਇਤਾ ਦੇਣ ਨੂੰ ਤਿਆਰ ਹਾਂ। ਅਨਫੋਰਚੁਨੇਟਲੀ ਸਾਡੇ ਕੋਲ ਇਸ ਟਾਈਮ ਤੇ ਸੰਸਦ ਘੱਟ ਨੇ, ਅਸੀਂ ਲੜਾਈ ਤੋਂ ਨੀ ਭੱਜਦੇ, ਅਸੀਂ ਤਿਆਰ ਹਾਂ। ਠੀਕ ਠੀਕ, ਵਰਕਰ ਤਾਂ ਹੈਗੇ ਨਾ ਸਰ ਅਹਿਬਾਬ ਜੀ, ਵਿੱਚ ਲੱਗੇ ਹੋਏ ਆ। ਹੁਣ ਦੇਖੋ ਜੀ, ਚਹਿਲ ਸਾਹਿਬ ਨੇ ਕਹਿਤਾ ਅਸੀਂ ਸਾਰੇ ਜਾ ਕੇ ਜਾਏ, ਅਸੀਂ ਚੁੱਪ ਚੁਪੀਤੇ ਜਾਏ, ਰੌਲਾ ਹੋਰ ਕੋਈ ਨੀਗਾ, ਗੱਲ ਸਿਰਫ ਇਹ ਨੀਗਾ ਕਿ ਅਸੀਂ ਸਾਨੂੰ ਹਦਾਇਤ ਆ ਕਿ ਝੰਡਾ ਨੀ ਲੈ ਕੇ ਜਾਣਾ ਪਾਰਟੀ ਦਾ, ਪਾਰਟੀ ਦਾ ਨਿਸ਼ਾਨ ਨੀ ਲੈ ਕੇ ਜਾਣਾ। ਸਰ ਮਸਲਾ ਫਿਰ ਆਪਾਂ ਫਿਰ ਉਸੇ ਪੋਲਿਟਿਕਸ ਤੇ ਖੜੇ ਸਰ, ਮੇਰਾ ਸਵਾਲ ਹੀ ਫਿਰ ਉਹ ਨਹੀਂ ਹੈਗਾ ਸਰ, ਆਪਾਂ ਉਸੇ ਪੋਲਿਟਿਕਸ ਤੇ ਖੜੇ ਸਰ, ਝੰਡਿਆਂ ਵਾਲੀ ਪੋਲਿਟਿਕਸ ਤੇ ਖੜੇ। ਹਾਂ ਰਾਣਾ ਚੱਲ, ਮੈਂ ਆ ਰਿਹਾ, ਹਰਨੇਕ ਸਿੰਘ ਜਾ ਰਿਹਾ, ਹਾਂ ਰਾਣਾ ਚੱਲ ਬੋਲ। ਬਾਬ ਜੀ ਪਹਿਲਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਿਹੜਾ ਬੰਦਾ ਝੰਡਾ ਲੈ ਕੇ ਜਾ ਵੜਿਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਜੇ ਸਾਨੂੰ ਮਨਾ ਹੋਇਆ, ਮੈਂ ਤੁਹਾਡੇ ਤੇ ਇਲਜ਼ਾਮ ਨਹੀਂ ਲਾ ਰਿਹਾ, ਮੈਂ ਕਿਹਾ ਸਾਨੂੰ ਮਨਾ ਹੋਇਆ, ਮੈਂ ਤੁਹਾਡੇ ਬਾਰੇ ਕੋਈ ਗੱਲ ਨਹੀਂ ਕੀਤੀ। ਮੈਂ ਠੀਕ ਠੀਕ ਹੈ, ਮੈਂ ਇੱਕ ਹੋਰ ਛੋਟਾ ਬ੍ਰੇਕ ਲੈ ਲਵਾਂ, ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ, ਇੱਕ ਛੋਟਾ ਬ੍ਰੇਕ ਲੈ ਲਵਾਂ ਕਿ ਇਹ ਅਨਅਲਾਨੀ ਐਮਰਜੈਂਸੀ ਹੈ, ਕਿਸਾਨ ਕਹਿ ਰਹੇ ਆ, ਕਿਸਾਨਾਂ ਦੇ ਸਵਾਲ ਵਿੱਚ ਕਿੰਨਾ ਦਮ ਹੈਗਾ, ਉਸੇ ਸਵਾਲ ਤੇ ਬਹਿਸ ਕਰ ਰਹੇ ਹਾਂ, ਵਾਪਸ ਆ ਰਹੇ ਹਾਂ। ਕਿਸਾਨ ਅੰਦੋਲਨ ਨੂੰ ਜਮਹੂਰੀਅਤ ਬਚਾਉਣ ਨਾਲ ਜੋੜਨਾ ਕਿੰਨਾ ਜਾਇਜ਼ ਹੈ? ਚਾਨੀ ਸਾਹਿਬ, ਬੀਜੇਪੀ ਨੂੰ ਇਹ ਪਤਾ ਹੈ ਕਿ ਉਹਨਾਂ ਦੀ ਤਾਕਤ ਬਹੁਤ ਜ਼ਿਆਦਾ, ਬਹੁਤ ਵੱਡੀ ਗਿਣਤੀ ਵਿੱਚ ਐਮ ਪੀ ਜਿੱਤ ਕੇ ਆਏ ਆ, ਵਿਰੋਧੀ ਧਿਰਾਂ ਵਿੱਚ ਦਮ ਨਹੀਂ ਹੈਗਾ, ਇਸ ਲਈ ਬੀਜੇਪੀ ਅੜੀ ਹੋਈ ਆ ਜਾਂ ਕੇਂਦਰ ਸਰਕਾਰ ਅੜੀ ਹੋਈ ਹੈ ਕਿ ਕਿਸਾਨਾਂ ਨਾਲ ਗੱਲ ਕਿਸਾਨਾਂ ਦੀ ਸ਼ਰਤ 'ਤੇ ਨਹੀਂ ਹੋਊਗੀ? ਚਾਨੀ ਸਾਹਿਬ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ, ਜਿਹੜੀ ਵੀ ਕੋਈ ਜਮਹੂਰੀਅਤ ਦੇ ਨਾਲ ਜੁੜੀ ਹੋਈ ਪਾਰਟੀ ਹੈ ਜਾਂ ਸਰਕਾਰ ਹੈਗੀ ਹੈ, ਉਹ ਇਹ ਜਮਹੂਰੀਅਤ ਨਹੀਂ ਛੱਡ ਸਕਦੀ, ਨਾ ਛੱਡਣਾ ਚਾਹੁੰਦੀ, ਛੱਡਣਾ ਚਾਹੀਦਾ। ਔਰ ਨਾ ਹੀ ਬੀਜੇਪੀ ਤਾਂ ਇੱਕ ਬਹੁਤ ਹੀ ਮਤਲਬ ਗਰੀਬ ਜਿਹੜੇ ਬੰਦੇ ਨੇ ਜਿਨ੍ਹਾਂ ਨੂੰ ਕੋਈ ਜਾਣਦਾ ਬੁੱਝਦਾ ਨਹੀਂ, ਉਹਨਾਂ ਦੀ ਪਾਰਟੀ ਹੈ। ਇਹ ਕਿਸੇ ਫੈਮਿਲੀ ਦਾ ਰੋਲ ਨਹੀਂ ਹੈਗਾ, ਕੋਈ ਹੈਂਡ ਓਵਰ ਟੇਕ ਓਵਰ ਫੈਮਿਲੀਜ਼ ਨਹੀਂ ਕਰਦੀਆਂ, ਇਹ ਤਾਂ ਇੱਕ ਵਰਕਰਸ ਦੀ ਪਾਰਟੀ ਹੈਗੀ ਹੈ ਔਰ ਲੋਕਾਂ ਦੀ ਪਾਰਟੀ ਹੈ। ਹੁਣ ਮੈਂ ਪਹਿਲਾਂ ਤਾਂ ਹਰਨੇਕ ਸਿੰਘ ਦਾ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਸਰਕਾਰ ਇਹ ਨਹੀਂ ਚਾਹੁੰਦੀ ਕਿ ਜਿਹੜੀ ਸਰਕਾਰ ਨੂੰ ਐਕਸੈਪਟੇਬਲ ਪ੍ਰਪੋਜ਼ਲ ਹੈ ਉਹੀ ਦਿੱਤੀ ਜਾਵੇ। ਸਰਕਾਰ ਕਹਿੰਦੀ ਹੈ ਤੁਸੀਂ ਕੋਈ ਤਜਵੀਜ਼ ਦਿਓ, ਤਜਵੀਜ਼ ਦੇ ਕੇ ਆਪਾਂ ਉੱਥੇ ਬੈਠ ਕੇ ਉਸ ਤਜਵੀਜ਼ ਨੂੰ ਵਿਚਾਰ ਲਈਏ, ਲੋੜ ਪਵੇ ਤਾਂ ਉਹ ਜਿਹੜੀ ਤਜਵੀਜ਼ ਹੈਗੀ ਹੈ ਉਹ ਆਪਾਂ ਕਮੇਟੀ ਨੂੰ ਰੈਫਰ ਕਰਕੇ, ਕਮੇਟੀ ਤੋਂ ਰਾਹੀਂ ਸਾਰਾ ਕੁਛ ਉਹਦੀ ਬਹਿਸ ਮੁਆਸਾ ਕਰਕੇ ਉਹਦਾ ਸਾਰਾ ਜਿਹੜਾ ਹੈਗਾ ਤੱਤ ਕੱਢ ਕੇ ਜਿਹੜਾ ਹੈਗਾ ਉਹ ਆਵੇ। ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਕਹਿ ਰਹੇ ਸੀ ਰਾਜ਼ੀਨਾਮੇ ਬਾਰੇ, ਰਾਜ਼ੀਨਾਮਾ ਜਿਹੜਾ ਸਰਕਾਰ ਨੇ ਤਾਂ ਹੀ 11 ਵਾਰ ਬੁਲਾਇਆ, ਹੁਣ ਵੀ ਉਹ ਕਹਿੰਦੇ ਅੱਧੀ ਰਾਤ ਨੂੰ ਬੁਲਾ ਸਕਦੇ ਆ ਕਿਉਂਕਿ ਸਰਕਾਰ ਰਾਜ਼ੀਨਾਮਾ ਚਾਹੁੰਦੀ ਆ। ਸਰਕਾਰ ਨਹੀਂ ਚਾਹੁੰਦੀ ਕਿ ਉਹਨਾਂ ਦੀ ਜਿਹੜੀ ਉਹਨਾਂ ਦੇ ਜਿਹੜੇ ਕਿਸਾਨ ਭਰਾ ਨੇ ਉਹ ਉੱਥੇ ਇਸ ਤਰ੍ਹਾਂ ਦੀਆਂ ਗਰਮੀ ਦੇ ਵਿੱਚ ਪਹਿਲਾਂ ਸਰਦੀ ਦੇ ਵਿੱਚ ਬੈਠਣ ਔਰ ਇੰਨੀ ਤਕਲੀਫ ਦੇ ਵਿੱਚ ਦੀ ਜਾਣ। ਪਰ ਜੇ ਆਪਾਂ ਇੱਕੋ ਹੀ ਗੱਲ ਕਹੀਏ, ਚਿੱਠੀ ਤਾਂ ਪਾ ਦਿੱਤੀ ਪਰ ਚਿੱਠੀ 'ਚ ਲਿਖਿਆ ਕੀ ਕਿ ਰੱਦ ਕਰੋ ਜੀ, ਮਤਲਬ ਜਿਹੜੀ ਰੱਦ ਕਰਨ ਵਾਲੀ ਗੱਲ ਹੈਗੀ ਹੈ ਇਹ ਗੱਲ ਨਹੀਂ ਠੀਕ ਹੈਗੀ। ਜੇ ਰੱਦ ਤਾਂ ਫਿਰ ਜਿਵੇਂ ਪਹਿਲਾਂ ਅੱਜ ਕੀਤੀ ਸੀ, ਜਾਂ ਤਾਂ ਸੁਪਰੀਮ ਕੋਰਟ ਕਰੂਗੀ ਜਾਂ ਫਿਰ 2024 ਦੇ ਵਿੱਚ ਜਦੋਂ ਵੋਟਾਂ ਪੈਣ ਗਈਆਂ ਨਵੀਂ ਪਾਰਟੀ ਜਿਹੜੀ ਆਊਗੀ ਫਿਰ ਉਹ ਦੇਖੂ ਵੀ ਰੱਦ ਕਰਨੀ ਕਿ ਨਹੀਂ ਕਰਨੀ। ਪਰ ਦੂਸਰੀ ਇੱਕ ਮੈਂ ਹੋਰ ਗੱਲ, ਸਰ ਸਾਰੀਆਂ ਚੰਨੀ ਸਾਹਿਬ ਇੱਕ ਚੀਜ਼ ਸਰ ਮੈਨੂੰ ਜਵਾਬ ਦੇ ਦਿਓ। ਚੰਨੀ ਸਾਹਿਬ, ਸਾਰੇ ਤੁਸੀਂ ਸਿਆਸਤਦਾਨ ਹੋ, ਸਾਰੇ ਤੁਸੀਂ ਸਰ ਵੋਟਾਂ ਤੱਕ ਹੀ ਕਿਉਂ ਦੇਖਦੇ ਹੋ ਇਸ ਸਭ ਕਾਸੇ ਨੂੰ? ਨਹੀਂ ਨਹੀਂ, ਮੈਂ ਵੋਟਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਕਿ ਜਿਹੜੀ ਪਾਰਟੀ ਆਊਗੀ ਪਾਵਰ ਦੇ ਵਿੱਚ ਉਹ ਫਿਰ ਇਹਨਾਂ ਨੂੰ ਅਨਡੂ ਕਰ ਸਕਦੀ ਹੈ। ਚਲੋ, ਤੁਹਾਨੂੰ ਇਹ ਲੱਗਦਾ, ਇੱਕ ਮਿੰਟ ਚੰਨੀ ਸਾਹਿਬ ਤੁਹਾਡੀ ਪਾਰਟੀ ਨੂੰ ਇਹ ਲੱਗਦਾ ਕਿ ਵੋਟਾਂ ਵਿੱਚ ਤੁਹਾਨੂੰ ਕੋਈ ਹਰਾ ਨਹੀਂ ਸਕਦਾ, ਇਸ ਲਈ ਕਿਸਾਨਾਂ ਦੀ ਗੱਲ ਸੁਣਨੀ ਜ਼ਰੂਰੀ ਨਹੀਂ ਹੈਗੀ? ਮੈਂ ਮਸਲਿਆਂ ਦੇ ਹੱਲ ਦੀ ਗੱਲ ਕਰ ਰਿਹਾ, ਮੈਂ ਵੋਟਾਂ ਦੀ ਗੱਲ ਨਹੀਂ ਕਰ ਰਿਹਾ। ਸੁਪਰੀਮ ਕੋਰਟ, ਆਨਰੇਬਲ ਸੁਪਰੀਮ ਕੋਰਟ, ਕੋਈ ਇੱਕ ਬੰਦਾ ਚਾਹੇ ਪੋਸਟ ਕਾਰਡ ਪਾ ਦੇ ਉਹਦੇ ਨੂੰ ਵੀ ਉਹ ਰੈਡ ਪਟੀਸ਼ਨ। ਸੁਪਰੀਮ ਕੋਰਟ ਨੇ ਸਰ 1.5 ਸਾਲ ਲਈ ਹੋਲਡ ਕੀਤੇ ਆ, ਤੁਸੀਂ ਅਗੇਂਸਟ ਗਏ ਹੋ ਸੁਪਰੀਮ ਕੋਰਟ ਦੇ, ਕਿਉਂ ਹੋਲਡ ਕੀਤੇ ਆ? ਅਸੀਂ ਨਹੀਂ ਗਏ ਅਗੇਂਸਟ। ਕਿਉਂ ਨਹੀਂ ਗਏ ਸਰ ਚੰਨੀ ਸਾਹਿਬ, ਕਿਉਂ ਨਹੀਂ ਗਏ? ਅਸੀਂ ਰਿਸਪੈਕਟ ਕਰਦੇ ਸੁਪਰੀਮ ਕੋਰਟ ਦੀ, ਅਸੀਂ ਕਿਸਾਨਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਆ ਕੇ ਗੱਲ ਕਰੋ, ਜੇ ਤੁਹਾਨੂੰ ਮੇਰੀ ਰਿਕੁਐਸਟ ਹੀ ਹੈ ਸਰ, ਛੱਡ ਦਿਓ ਨਾ ਸਰ ਅੱਗੇ ਤੁਰੀਏ ਸਰ, ਅੱਗੇ ਤੁਰੀਏ। ਕਿਸੇ ਕਿਸਾਨ ਦੇ ਉੱਥੇ ਜਾਣ ਤੇ ਸਾਨੂੰ ਕੋਈ ਦੁੱਖ ਨਹੀਂ, ਪਰ ਤੁਸੀਂ ਗਏ ਹੋ, ਇੱਕ ਕਾਂਗਰਸ ਪਾਰਟੀ ਵੱਲੋਂ ਗਏ ਹੋ, ਹਾਲਤਾਂ ਪੰਜਾਬ ਦੇ ਵਿੱਚ ਵੀ ਕਿਸਾਨਾਂ ਦੀਆਂ ਉਹ ਨੇ। ਚਲੋ, ਇਹ ਸਵਾਲ ਤੁਹਾਡੇ ਦਮ ਹੈਗਾ ਹਰਨੇਕ ਸਿੰਘ ਜੀ, ਮੈਂ ਸਵਾਲ ਦੇ ਤੁਹਾਡੇ ਨਾਲ ਖੜਾ। 8 ਘੰਟੇ ਬਿਜਲੀ ਕਿਸਾਨਾਂ ਨੂੰ ਇੱਥੇ ਵੀ ਨਹੀਂ ਮਿਲਦੀ ਪਈ, ਝੋਨੇ ਦੇ ਲਵਾਈ ਲਈ ਪਰੇਸ਼ਾਨ ਹੈ, ਹੁਣ ਬੈਠਕਾਂ ਕਰਦੇ ਪਏ ਸਾਰੇ। ਹਾਂ ਬੋਲੋ ਹਰਨੇਕ ਸਿੰਘ ਜੀ, ਆਪਾਂ ਅੱਗੇ ਤੁਰੀਏ ਥੋੜ੍ਹਾ ਜਿਹਾ। ਮੈਂ ਕਹਿੰਦਾ ਜਦੋਂ ਕਾਂਗਰਸ ਪੰਜਾਬ 'ਚ ਦਾਵਾ ਕਰਦੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਹਾਂ
किसान आपकी स्टेज ते किसी पोलिटिकल बंदे नूं चढ़न नहीं देंदे, बोलन नहीं देंदे, गल बिल्कुल ठीक है। किसानां नूं डर लगदा कि जे पोलिटिकल बंदिआं ने साडे विच कुछ भैट कीती तां साडे मोर्चे दा नुकसान होवेगा। जे कांग्रेस पार्टी किसानां दे नाल है तां की जदों एक मुख मंत्री पंजाब दा मुख मंत्री दिल्ली दे बॉर्डरां ते जाके धरना ला के बैठेगा ਕੀ ਉਹਦਾ ਅਸਰ ਕੇਂਦਰ ਦੀ ਸਰਕਾਰ ਉੱਤੇ ਨਹੀਂ ਪਵੇਗਾ? ਕੀ ਉਹ ਇੱਕ ਇੰਟਰਨੈਸ਼ਨਲ ਪੱਧਰ ਉੱਤੇ ਉਹਦੀ ਉਹ ਖਬਰ ਨਹੀਂ ਬਣੇਗੀ, ਉਹਦਾ ਅਸਰ ਨਹੀਂ ਹੋਵੇਗਾ? ਕੀ ਕਾਂਗਰਸ ਪਾਰਟੀ ਇਹ ਨਹੀਂ ਕਰ ਸਕਦੀ? ਕੀ ਇਹ ਕਰਨਾ ਚਾਹੁੰਦੀ ਹੈ? ਕੀ ਕਾਂਗਰਸ ਪਾਰਟੀ ਇਹ ਨਹੀਂ ਕਰ ਸਕਦੀ? ਮੈਂ ਸਵਾਲ ਦੇ ਨਾਲ ਇੱਕ ਹੋਰ ਸਵਾਲ ਜੋੜ ਰਿਹਾ ਕਿ ਦਿੱਲੀ ਦਾ ਚੀਫ ਮਿਨਿਸਟਰ ਇਹ ਨਹੀਂ ਕਰ ਸਕਦਾ? ਬਿਲਕੁਲ ਬਿਲਕੁਲ, ਜਦੋਂ ਦੋ ਮੁੱਖ ਮੰਤਰੀ, ਮੈਂ ਇੱਕ ਕਹਿ ਗਿਆ, ਦੋ ਮੁੱਖ ਮੰਤਰੀ ਇਹਨਾਂ ਕਾਨੂੰਨਾਂ ਦੇ ਖਿਲਾਫ ਧਰਨੇ ਤੇ ਬੈਠੇ ਹੋਣਗੇ, ਨਾਲੇ ਉਸ ਪਾਰਟੀ ਇੱਕ ਜਿਹੜੀ ਨਿਕਲੀ ਹੀ ਧਰਨਿਆਂ ਚੋਂ। ਅਗਲੀ ਗੱਲ ਜਿਹੜੀ ਇਹ ਆ ਰਿਹਾ ਬਾਬਾ ਸਾਹਿਬ ਇਹ ਕਹਿ ਰਹੇ ਨੇ ਕਿ ਲੋਕਾਂ ਦੀ ਪਾਰਟੀ ਹੈ, ਲੋਕਾਂ ਦੀ ਪਾਰਟੀ ਹੈ ਤਾਂ ਲੋਕਾਂ ਦੀ ਗੱਲ ਮੰਨੀ ਜਾਣੀ ਚਾਹੀਦੀ ਹੈ। ਚੰਨੀ ਸਾਹਿਬ ਤੁਸੀਂ ਕਹਿ ਰਹੇ ਹੋ ਐਕਸੈਪਟੇਬਲ, ਵਾਰ ਵਾਰ ਇਹੀ ਹੈ, ਐਕਸੈਪਟੇਬਲ ਦੇ ਵਿੱਚੋਂ ਹੋਰ ਨਿਕਲਣਾ ਕੀ ਚਾਹੀਦਾ ਹੈ? पहली गल तां देखो बीजेपी बारे मैं कह सकदा कि साडे प्रधानमंत्री दा 56 इंच दी छाती जरूर है पर दिल बहुत छोटा है। 11 प्रपोजल उन्हां नूं डिटेल्ड मिल चुके हैं किसानां वल्लों, जिहदे च ऑब्वियसली उह दस रहे हैं कि सानूं की चाहीदा ते उहनूं इह ठीक कर सकदे हैं। पहली गल। दूजी गल रही, मैं कहना एक बारी छड्डो, 10 बारी जाके सीएम बैठेगा धरने ते, पर किसान जथेबंदियां अपनी कॉन्ट्रडिक्शन छड्ड देण कि की असीं वखरा मोर्चा खोलो, कह रहे हैं। देखो जे हुणे कह रहे ने तां मैं तुहानूं इह अशोरेंस दिंदा कि इहनूं बड़ी सीरीयसली मैं अपनी पार्टी लीडरशिप तक पहुंचाऊंगा, क्योंकि सानूं हाले थी इंप्रैशन इह सी कि इह पॉलिटिशियंस नूं विच नहीं वाड़ना चाहुंदे, कहिंदे भाई मुड़ के बीजेपी ने सानूं घेर लैणा ते कम खराब हो जाणा। उहनां को प्रपोजल मिल गए जो भी होगा, उत्थे डिफरेंट स्टोरी, पर जे इह चीज़ एक्सैप्ट करदे आ कि कांग्रेस पार्टी जां आम आदमी पार्टी जां कोई भी होर पार्टी उत्थे धरना देगी ते इहनां लई एक्सैप्टेबल आ, असीं करन नूं तैयार आ। सानूं ओह पता की कहिंदे आ हरनेक सिंह, बाकी हरनेक सिंह क्लीयर कर देंदे। हरनेक सिंह जी, हरनेक सिंह जी थोड़ा क्लीयर कर दो, हरनेक सिंह जी, हरनेक सिंह जी थोड़ा क्लीयर कर दो, हरनेक सिंह जी थोड़ा क्लीयर कर दो। ਅਸੀਂ ਤਾਂ ਹਰਿਆਣੇ 'ਚ ਬੈਠੇ ਹੋਏ ਆ, ਅਸੀਂ ਤਾਂ ਹਰਿਆਣੇ 'ਚ ਬੈਠੇ ਆ, ਦਿੱਲੀ ਦੀ ਸਰਕਾਰ ਦਿੱਲੀ ਦੇ ਵਿੱਚ, ਦਿੱਲੀ ਦਾ ਹਰ ਮੈਦਾਨ, ਹਰ ਚੌਂਕ, ਹਰ ਗਲੀ, ਹਰ ਸੜਕ ਤੁਹਾਡੇ ਕੋਲੇ। ਦਿੱਲੀ ਦੇ ਵਿੱਚ ਜਦੋਂ ਸਰਕਾਰ ਇੰਨੀ ਵੱਡੀ ਗਿਣਤੀ 'ਚ ਬਣੀ ਤਾਂ ਉੱਥੇ ਦਿੱਲੀ ਦੀ ਸਰਕਾਰ ਸੱਦਾ ਦੇ ਸਕਦੀ ਏ ਕਾਂਗਰਸ ਪਾਰਟੀ ਦੇ ਅੱਗੇ ਵੀ ਇਹੀ ਸਵਾਲ ਖੜਾ ਕਿ ਕੈਪਟਨ ਅਮਰਿੰਦਰ ਸਿੰਘ ਇਹ ਲੀਡ ਲੈ ਸਕਦੇ ਆ? ਜੇ ਤੁਸੀਂ ਮੰਨਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਇਹ ਲੀਡ ਨਹੀਂ ਲੈ ਸਕਦੇ ਤਾਂ ਕਾਂਗਰਸ ਦਾ ਕੋਈ ਹੋਰ ਇਹੋ ਜਿਹਾ ਚਿਹਰਾ ਹੈ ਜਿਹੜਾ ਇਹ ਲੀਡ ਲੈ ਸਕਦਾ, ਜਾਂ ਤੁਸੀਂ ਵੀ ਅੰਦਰ ਖਾਤੇ ਇਹਨਾਂ ਖੇਤੀ ਕਾਨੂੰਨਾਂ ਦੇ ਹੱਕ ਵਿੱਚੋਂ? ਮੇਰੀ ਗੱਲ ਸੁਣੋ ਜੀ, ਰਾਜਨੀਤਿਕ ਤੌਰ ਦੇ ਉੱਤੇ ਰਾਜਨੀਤੀ ਜੋ ਮਰਜ਼ੀ ਲੜੀ ਹੋਵੇ, ਇੰਡੀਵਿਜੁਅਲ ਫਾਰਮ ਦੇ ਉੱਪਰ ਮੈਂ ਗੱਲ ਕਰ ਰਿਹਾ ਵੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਇੱਥੇ ਜਾ ਕੇ ਦਿੱਲੀ ਧਰਨਾ ਕਰੀ ਦਿੱਤਾ MLA MPਆਂ ਦੇ ਨਾਲ, ਉਸ ਤੋਂ ਬਾਅਦ ਇੱਕ ਸਟੇਟਮੈਂਟ ਆਈ ਸੀ ਜਿੱਦਾਂ ਬਾਬ ਜੀ ਗੱਲ ਕਰ ਰਹੇ ਆ ਕਿ ਸਾਡੇ ਧਰਨਿਆਂ ਨੂੰ ਫੇਲ ਕਰਨ ਵਾਸਤੇ ਇਹ ਬਰਾਬਰ ਧਰਨੇ ਲੱਗ ਰਹੇ ਆ ਕਿ ਇਹ ਸਰਕਾਰਾਂ ਦਾ ਸਾਥ ਦੇ ਰਿਹਾ, ਉਸ ਤੋਂ ਬਾਅਦ ਇਹ ਸਾਰੇ ਪ੍ਰੋਗਰਾਮ ਪੋਸਟਪੋਨ ਕੀਤੇ ਜਾਂਦੇ। ਅੱਜ ਤੁਹਾਡੇ ਮੰਚ ਤੋਂ ਕੱਲ ਨੂੰ ਮੈਂ ਇਹਨਾਂ ਨੂੰ ਹਰਦੇਵ ਜੀ ਨੂੰ ਇੱਕ ਬੇਨਤੀ ਕਰਦਾ ਕਿ ਕੱਲ ਨੂੰ ਉੱਥੇ ਆਪਦੇ ਜਿਹੜੀ ਇਹਨਾਂ ਦਾ ਸੰਯੁਕਤ ਮੋਰਚਾ ਉਹਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਵਾ ਦੇਣ ਤੁਹਾਡੇ ਮੰਚ ਤੇ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਕੇ ਜਾਣਾ, ਜਿਹਨੂੰ ਕਹਿ ਦਿੰਦੇ ਮਰਦਾਂ ਵਾਲੀ ਜ਼ਬਾਨ, ਅੱਜ ਤੱਕਰ ਜੋ ਮੈਂ ਗੱਲ ਕੀਤੀ ਆ ਪੂਰੀ ਉਹਦੇ ਤੇ ਨਿਭਿਆ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਜਾਂ ਹੋਰ ਸਾਡੀ ਪਾਰਟੀ ਨੂੰ ਬੇਨਤੀ ਕਰੂੰਗਾ ਕਿ ਬਰਾਬਰ ਚੌਥਾ ਬਾਰਡਰ ਘੇਰ ਲੈਣ, ਪਰ ਸੰਯੁਕਤ ਮੋਰਚਾ ਪ੍ਰੈਸ ਕਾਨਫਰੰਸ
ਹਰਨੇਕ ਸਿੰਘ ਜੀ ਕਹਦੇ ਵੀ ਸਾਨੂੰ ਜੀ ਪੋਲੀਟੀਕਲ ਪਾਰਟੀ ਦਾ ਕੋਈ ਇਤਰਾਜ਼। ਹਰਨੇਕ ਸਿੰਘ ਜੀ ਤੁਸੀਂ ਇਹ ਗੱਲ ਕਹਿ ਸਕਦੇ ਹੋ ਇਹ ਹੋ ਸਕਦਾ ਹੈ ਕਿ ਪੋਲੀਟੀਕਲ ਪਾਰਟੀਆਂ ਆਪਦੇ ਤੌਰ ਤੇ ਇਹਨਾਂ ਕਾਨੂੰਨਾਂ ਦੇ ਖਿਲਾਫ ਕੋਈ ਬਾਰਡਰ ਘੇਰਨਾ ਕੋਈ ਧਰਨਾ ਰੈਲੀ ਮਜ਼ਾਰਾ ਕਰਨਾ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਕੱਲ ਨੂੰ ਹੀ ਇਸ ਗੱਲ ਦਾ ਅਸੀਂ ਆਪਦੇ ਮੋਰਚੇ 'ਚ ਗੱਲਬਾਤ ਕਰਕੇ ਅਸੀਂ ਕੱਲ ਨੂੰ ਇਸ ਗੱਲ ਦਾ ਐਲਾਨ ਕਰ ਦਿੰਦੇ ਹਾਂ। बैठन गए धरना जिहड़ा मोहाली तो तुरिया उ रोस मार्च उस रोस मार्च इंटरनली सानू यह खबर मिली सी भी इत्थे तुहाडा विरोध होगा इत्थों तुसी चले जाओ ਸੋ ਉੱਥੇ ਇੰਟੈਲੀਜੈਂਸ ਦੇ ਦੱਸਣ ਤੋਂ ਬਾਅਦ ਅਸੀਂ ਚਲੇ ਗਏ ਸੀ। ਅਸੀਂ ਉੱਥੇ ਪਹੁੰਚੇ ਆ ਧਰਨੇ ਦੇ ਵਿੱਚ ਕਿ ਇਹਨਾਂ ਦੇ ਨਾਲ ਰੋਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਕੇ ਆਪਦੇ ਵਰਕਰਾਂ ਦੇ ਨਾਲ। ਚਲੋ ਠੀਕ ਹੈ ਅਹਬਾਬ ਜੀ ਲਾਸਟ ਇੱਕ ਤੁਹਾਡਾ ਜੀ। ਸਰ ਲਾਸਟ ਮੇਰੀ ਬੇਨਤੀ ਹੈ, ਮੈਂ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਤੁਸੀਂ ਕਲੀਅਰ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਚੰਨੀ ਸਰ ਬਹੁਤ ਸੀਨੀਅਰ ਨੇ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਖਬਰੇ ਕਿੰਨੇ ਪ੍ਰਾਈਜ਼ ਲਏ ਇਹਨਾਂ ਦੇ ਹੱਥੋਂ, ਪਰ ਇਹਨਾਂ ਨੂੰ ਕਹੂੰਗਾ ਕਿ ਸਰ ਰੱਬ ਦਾ ਵਾਸਤਾ ਹੈ, ਜਿਹੜਾ ਡੋਂਟ ਡਿਫੈਂਡ ਦੀ ਅਨਡਿਫੈਂਸੀਬਲ ਬੀਜੇਪੀ ਨੇ ਸਿਰੇ ਲਾਤੀ ਹੈ, ਉਹਨਾਂ ਕੋਲ ਸਾਰੇ ਪ੍ਰਪੋਜ਼ਲ ਨੇ, ਸਾਰਾ ਕੁਛ ਹੈ, ਜੇ ਕਰ ਸਕਦੇ ਹੈ ਤਾਂ ਦੇਸ਼ ਦੀ ਕਿਸਾਨੀ ਨੂੰ ਬਚਾਉਣ ਲਈ ਮਾੜੇ ਮੋਟੇ ਕਦਮ। ਠੀਕ ਚੰਨੀ ਸਾਹਿਬ, ਪੰਜਾਬ ਬੀਜੇਪੀ ਨੂੰ ਇਹ ਲੱਗਦਾ ਕਿ ਪੂਰੀ ਪੂਰੇ ਦੇਸ਼ ਦੇ ਵਿੱਚ ਸਿਰਫ ਪੰਜਾਬ ਬੀਜੇਪੀ ਫਸੀ ਹੋਈ ਹੈ, ਲੱਗਦਾ ਪੰਜਾਬ ਬੀਜੇਪੀ ਨੂੰ? ਦੇਖੋ ਗੱਲ ਇਹ ਹੈਗੀ ਹੈ ਕਿ ਨੈਚੁਰਲੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਨੂੰ ਜੇ ਪੰਜਾਬ ਦਾ ਮਾਹੌਲ ਸਿਖਾਵਾਂ ਨਹੀਂ ਹੈਗਾ ਤਾਂ ਪੰਜਾਬ ਦੀ ਜਿਹੜੀ ਬੀਜੇਪੀ ਦਾ ਯੂਨਿਟ ਹੈ ਉਹਨੂੰ ਜ਼ਿਆਦਾ ਸੇਕ ਆ ਰਿਹਾ, ਸੇਕ ਲੱਗ ਰਹੇ ਤੇ ਕੋਈ ਰੌਲਾ ਨਹੀਂ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਜਿੱਥੋਂ ਤੱਕ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਸਟੇਟ ਕਾਂਗਰਸ ਦੀ ਗੱਲ ਕਰੀਏ, ਇਹਨਾਂ ਨੇ ਬਜਾਏ ਕਿ ਇਹ ਨਵੇਂ ਫਾਰਮ ਲਾਜ਼ ਬਣਾਉਂਦੇ, ਜਿਹੜੀ ਸਟੇਟ ਲਿਸਟ ਹੈ ਉਹਦੇ ਥੱਲੇ ਲਾਜ਼ ਬਣਾਉਂਦੇ, ਜਿੱਥੇ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਸੀ, ਕੋਈ ਚੈਲੰਜ ਨਹੀਂ ਕਰ ਸਕਦਾ ਸੀ। ਤੁਸੀਂ ਇਸ ਨੂੰ ਚੰਨੀ ਸਾਹਿਬ ਤੁਸੀਂ ਠੀਕ ਕਹਿ ਰਹੇ ਹੋ, ਕਾਂਗਰਸ ਨੂੰ ਇਲਜ਼ਾਮ ਲਾਓ ਜੋ ਮਰਜ਼ੀ ਕਹੋ, ਸਰ ਤੁਸੀਂ ਇਹਨੂੰ ਫੈਡਰਲ ਸਟਰਕਚਰ ਦਾ ਮਾਮਲਾ ਮੰਨਦੇ ਹੋ ਜੋ ਕਿਸਾਨ ਜਥੇਬੰਦੀਆਂ ਕਹਿੰਦੀਆਂ? ਚੰਨੀ ਸਾਹਿਬ ਨਹੀਂ, ਫੈਡਰਲ ਸਟਰਕਚਰ ਦਾ ਕੋਈ ਨਹੀਂ। ਦੇਖੋ ਜਿਹੜੀਆਂ ਨਹੀਂ, ਸੰਘੀ ਢਾਂਚੇ ਤੇ ਸੱਟ ਹੈ ਜਾਂ ਨਹੀਂ, ਤੁਸੀਂ ਇਹ ਮੰਨਦੇ ਹੋ? ਚੰਨੀ ਸਾਹਿਬ ਨਹੀਂ ਨਹੀਂ, ਸੱਟ ਵਾਲੀ ਕੋਈ ਗੱਲ ਨਹੀਂ। ਮੈਂ ਇਹ ਕਹਿੰਦਾ ਕਿ ਫਾਰਮ ਸੈਕਟਰ ਜੇ ਮੰਨਦੇ ਆ ਵੀ ਫਾਰਮ ਸੈਕਟਰ ਡੈਫੀਨਿਟਲੀ ਸਟੇਟ ਦੇ ਵਿੱਚ ਹਰਨੇਕ ਸਿੰਘ ਜੀ ਲਾਸਟ ਮਿੰਟ ਤੁਹਾਡਾ, ਹਰਨੇਕ ਸਿੰਘ ਜੀ ਇਹ ਪੋਲੀਟੀਕਲ ਪਾਰਟੀ, ਇੱਕ ਮਿੰਟ ਹਰਨੇਕ ਸਿੰਘ ਜੀ ਤੁਹਾਡਾ, ਹਰਨੇਕ ਸਿੰਘ ਜੀ ਸਰ ਸੁਣ ਲਓ ਸਰ, ਹਰਨੇਕ ਸਿੰਘ ਜੀ ਤੁਹਾਡਾ ਰੋਸ ਰਹਿੰਦਾ ਸੀ ਪੋਲੀਟੀਕਲ ਪਾਰਟੀਆਂ ਨੇ ਆਪਦੇ ਪੱਧਰ ਤੇ ਕੋਈ ਮੋਰਚਾ ਕੋਈ ਮੁਹਿੰਮ ਨਹੀਂ ਛੇੜੀ, ਉਸ ਰੋਸ ਦੇ ਵਿਚਾਲੇ ਇਹ ਦੋਨੋਂ ਪਾਰਟੀਆਂ ਦੇ ਸਪੋਕਸਪਰਸਨ ਨੇ ਤੁਹਾਨੂੰ ਕਹਿ ਰਹੇ ਹੈ ਕਿ ਸੰਯੁਕਤ ਕਿਸਾਨ ਮੋਰਚਾ ਇਹ ਕਵੇ ਕਿ ਅਸੀਂ ਕਿਹੜਾ ਮੋਰਚਾ ਲਾਉਣਾ, ਕਿੱਥੇ ਅਸੀਂ ਕਿਹੜੇ ਬਾਰਡਰ 'ਤੇ ਬਹਿਣਾ, ਜੇ ਸੰਯੁਕਤ ਕਿਸਾਨ ਮੋਰਚਾ ਇਹ ਚਾਹੁੰਦਾ ਤਾਂ ਇਹ ਪ੍ਰੈਸ ਰਿਲੀਜ਼ ਜਾਰੀ ਕਰੇ, ਇਹ ਪੋਸੀਬਲ ਹੈ ਹਰਨੇਕ ਸਿੰਘ ਜੀ? ਨਹੀਂ ਨਹੀਂ ਦੇਖੋ ਕੇਪੀ, ਗੱਲ ਪਹਿਲੀ ਇਹ ਆ, ਜਿਹੜੀ ਗੱਲ ਇਹ ਕਹੀ ਗਈ ਸੀ ਕਿ ਸਾਡੇ ਮੋਰਚੇ ਨੂੰ ਪ੍ਰਭਾਵਿਤ ਕਰਨ ਲਈ ਇਹ ਜਿਹੜਾ ਬਰਾਬਰ ਦੇ ਇੱਕ ਲਾਇਆ ਜਾ ਰਿਹਾ ਹੈ, ਉਹਦੀ ਵਜ੍ਹਾ ਇਹ ਸੀ ਕਿ ਜਦੋਂ ਅਸੀਂ 26 ਨੂੰ ਜਾਮ ਰੱਖਿਆ ਨਾਲ 26 ਦਾ ਜਾਮ ਰੱਖ ਲਿਆ, ਜਦੋਂ ਅਸੀਂ ਕੋਈ ਪੁਤਲੇ ਸਾੜ ਦਾ ਪ੍ਰੋਗਰਾਮ ਬਣਾਇਆ ਨਾਲ ਹੀ ਉਹਦੇ ਪ੍ਰੋਗਰਾਮ ਬਣਾ ਲਿਆ, ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਸੀ ਉਹਦੇ ਕਰਕੇ ਸੰਯੁਕਤ ਮੋਰਚੇ ਨੇ ਇਹ ਕਿਹਾ ਸੀ ਕਿ ਸਾਡੇ ਪ੍ਰੋਗਰਾਮ ਉਹ ਹੁਣ ਤੁਹਾਨੂੰ ਛੱਡਣੀ ਹੈ, ਉਹ ਹੁਣ ਤੁਸੀਂ ਛੱਡ ਰਹੇ ਹੋ ਜਾਂ ਨਹੀਂ, ਅੱਗੇ ਵਧਣਾ ਜਾਂ ਨਹੀਂ ਵਧਣਾ? ਹਰਨੇਕ ਸਿੰਘ ਜੀ ਅੱਗੇ, ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਬੀਜੇਪੀ ਸੋਰੀ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਸਿਫਾਰਿਸ਼ ਨਹੀਂ ਕਰਾਂਗੇ ਕਿ ਤੁਸੀਂ ਚੌਥਾ ਬਾਰਡਰ ਘੇਰੋ, ਪਰ ਜੇ ਉਹ ਆਪਦੇ ਆਪ ਚ ਇਹਨਾਂ ਬਿੱਲਾਂ ਦੇ ਖਿਲਾਫ ਨੇ, ਘੇਰਨਾ ਚਾਹੁੰਦੇ ਨੇ, ਤਾਂ ਅਸੀਂ ਉਹਨਾਂ ਦਾ ਕੋਈ ਵੀ ਵਿਰੋਧ ਨਹੀਂ ਕਰਦੇ, ਜੀ ਸਦਕੇ ਘੇਰਨਾ ਇਹਨਾਂ ਬਿੱਲਾਂ ਦੇ ਖਿਲਾਫ। ਤੁਹਾਡੇ ਵੱਲੋਂ ਕੋਈ ਬਿਆਨ ਆਊਗਾ ਹਰਨੇਕ ਸਿੰਘ ਜੀ? ਤੁਹਾਡੇ ਵੱਲੋਂ ਕੋਈ ਬਿਆਨ ਆਊਗਾ ਹਰਨੇਕ ਸਿੰਘ ਜੀ? ਕੇਪੀ ਸਾਹਿਬ ਇੱਕ ਪੁਆਇੰਟ ਲੈ ਲਓ ਪਲੀਜ਼, ਇੱਕ ਮਿੰਟ ਰਾਣਾ ਜੀ, ਹਰਨੇਕ ਸਿੰਘ ਜੀ ਤੁਹਾਡੇ ਵੱਲੋਂ ਕੋਈ ਬਿਆਨ ਆਊਗਾ?
हाँ बिल्कुल मैं भी गल करना जी। चलो ठीक मैं भी गल ही करना के जे कोई पार्टी करना चाहती है तो सानू कोई एतराज नहीं। चलो ठीक है राणा जी बोलो बोलो फटाफट बोलो राणा जी बोलो फटाफट एक मिनट ठीक है तब किसान तो पंजाब ठीक है हरनेक सिंह जी ठीक है सर हरनेक सिंह ठीक है कर्जिया ते लकीर मारी जावे ठीक है ठीक हां नशे रोके जा बोलो बोलो राणा जी बोलो फटाफट केपी साहब एक गल सुनो ਤੁਹਾਡੇ ਚੈਨਲ ਉੱਪਰ ਕੇਪੀ ਸਾਹਿਬ ਮੈਂ ਕਮਿਟਮੈਂਟ ਕਰਕੇ ਜਾਣਾ ਸਵੇਰੇ ਸੰਯੁਕਤ ਮੋਰਚਾ ਪ੍ਰੈਸ ਕਾਨਫਰੰਸ ਕਰਕੇ ਗੱਲ ਆ ਕੇ ਕਾਂਗਰਸ ਪਾਰਟੀ ਵਿਦ ਇਨ ਡੇਜ਼ ਬਾਰਡਰ ਘੇਰਦੀ ਆ ਜਾ ਕੇ ਉੱਤੇ ਚਲੋ ਚੰਨੀ ਸਾਹਿਬ ਹਾਂ ਠੀਕ ਹੈ ਚੰਨੀ ਸਾਹਿਬ ਇਸ ਸਭ ਦੇ ਵਿਚਾਲੇ ਕਿ ਬੀਜੇਪੀ ਹੁਣ ਸੋਚੂਗੀ ਕਿ ਸਾਨੂੰ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਚੰਨੀ ਸਾਹਿਬ ਨਹੀਂ ਕਿਸਾਨ ਹੁਣ ਅੱਜ ਹੀ ਆਪਾਂ ਸਟੇਟਮੈਂਟ ਤੇ ਇਸ ਤੋਂ ਸ਼ੁਰੂ ਕੀਤੀ ਹੈ ਕਿ ਤੋਮਰ ਸਾਹਿਬ ਨੇ ਕਿਹਾ ਕਿ ਅੱਧੀ ਰਾਤ ਨੂੰ ਵੀ ਗੱਲ ਕਰਨ ਨੂੰ ਤਿਆਰ ਹੈ ਅਸੀਂ ਸਾਰਿਆਂ ਨਾਲ ਸਰ ਚਿੱਠੀਆਂ ਦਾ ਜਵਾਬ ਨਹੀਂ ਦਿੰਦੇ ਤੁਸੀਂ ਚੰਨੀ ਸਾਹਿਬ ਚਿੱਠੀਆਂ ਦਾ ਜਵਾਬ ਨਹੀਂ ਦਿੰਦੇ ਸਰ ਇਹ ਸਟੇਟਮੈਂਟ ਦਾ ਜਿਹੜਾ ਮਰਜ਼ੀ ਤੁਸੀਂ ਹੀ ਬੋਲ ਕੇ ਚੱਲ ਜਾਓਗੇ ਸਰ ਨਹੀਂ ਨਹੀਂ ਚਿੱਠੀ ਦੇਖੋ ਇਹ ਵੀ ਬੋਲ ਕੇ ਜਾ ਰਹੇ ਸਰ ਜੋ ਤੱਕ ਇਹਨਾਂ ਸਟੇਟਮੈਂਟ ਨਹੀਂ ਆਉਂਦੀ ਸਰ ਜੋ ਤੱਕ ਇਹਨਾਂ ਸਟੇਟਮੈਂਟ ਨਹੀਂ ਆਊਗੀ ਸਰ ਕਿੱਥੇ ਗੱਲ ਤੁਰੂਗੀ ਸੈਂਟਰ ਗਵਰਨਮੈਂਟ ਦੀ ਚਿੱਠੀ ਇਹ ਸੀਗੀ ਕਿ ਤੁਸੀਂ ਸਾਨੂੰ ਕੋਈ ਪ੍ਰਪੋਜ਼ਲ ਦਿਓ ਆਪਾਂ ਕਹਿੰਦੇ ਜੀ ਚਿੱਠੀ ਸਰ ਉਹਨਾਂ ਨੇ ਪ੍ਰਪੋਜ਼ਲ ਵਾਸਤੇ ਹੀ ਪ੍ਰਪੋਜ਼ਲ ਵਾਂਗ ਹੀ ਇੱਕ ਚਿੱਠੀ ਭੇਜੀ ਨਾ ਪ੍ਰਧਾਨਮੰਤਰੀ ਸਾਹਿਬ ਨੂੰ ਸਰ ਕੋਈ ਮੈਡਵੇ ਤਾਂ ਸਾਨੂੰ ਲੱਭਣਾ ਪਏਗਾ ਮੈਡਵੇ ਤਾਂ ਸਰ ਠੀਕ ਇਹਨਾਂ ਕਾਨੂੰਨਾਂ ਨੂੰ ਰੱਦ ਕਰੋ ਨਵੀਂ ਕਮੇਟੀ ਬਣਾਓ ਚਲੋ ਬਹੁਤ ਧੰਨਵਾਦ ਜਿਹਦੇ ਚ ਕਿਸਾਨ ਜਥੇਬੰਦੀਆਂ ਨੂੰ ਉਠਾਓ ਠੀਕ राणा बलजीत सिंह चल तुहाडा बहुत धन्यवाद अहबाब सिंह गरेवाल तुहाडा बहुत धन्यवाद किसान संघर्ष देश की आजादी तो बाद सब तो लंबा संघर्ष है तो यह संघर्ष है जिहड़ा वो लगातार तेज हुंदा जा रहा किसान ये कह रहे हैं भारतीय जनता पार्टी के कुछ आगू कहते हैं गुप्त एजेंडा है इन्हे पिछे पोलीटिकल बैकिंग हैगी है पर जिहड़ा किसानों ने हुण सवाल खड़ा करता लोकतंत्र वाला जमहूरीयत वाला यह सवाल किन्ना वड्डा संघी ढांचे वाला सवाल किन्ना वड्डा तुसीं सारे विचारियो जरूर पर इस विचार के नाल साडा सवाल यही है ये मन च यह सवाल छड़ के जा रहा किन्नियां छब्बियां का होर इंतजार करना पवेगा यह सत्तवीं छब्बी है बहुत धन्यवाद।